वाहे गुरु जी का खालसा, वाहे गुरु जी की फतेह। शब्दाय अवतार नाम दे सोमे साहिब श्री गुरु ग्रंथ साहिब जीयां दी शीतल गोद विच जुड़ बैठी गुरु साध संगत जीओ अज भी वडभागा समा प्राप्त होया है। गुरु की गोद विच इन सफला बनाइए, सतगुरां दे पावन जीवन कौतकां दे विचों आप जी ने सरवण कीता सी, गुरु नानक साहिब सच्चे पातशाह जी जिन्हां ने अपना व्यवहार बदलिया, सतगुरां दे सौरा गुरु चंद जी अपनी पुत्री के दुखां नूं ना सहारते हुए सतगुरां दे जीजा जय राम जी के घर आए ने, बद घट बोले है। आप शब्द आयोग गल्लां कीतियां, गुस्सा भरपूर है, जय राम जी की एक भी सुनते नहीं। बड़ा कुछ सुनाउण तो बाद जय राम जी ने हाथ जोड़ के बेनती की थी, तुहाडा गुस्सा जायज है, योग है, पर कृपा करके सानू कुछ समा दे दिओ। जो अज रिश्ते विच हो रहा है ये नहीं सी होना चाहिए। बड़े ठरमे दे नाल सहनशीलता नाल जयराम जी ने मूल चंद जी के वचनां नूं सुन के भी सहारिया, क्योंकि मूल चंद सतगुरां दे पिता तो भी वध गुस्से वाले ने। इन्हां सारे प्रसंगां नूं विस्थार सहित आप जी ने सरवण कीता, आओ सुध करके ध्यान करके चलिए उस समय दे विच जिथे मेरे पातशाह आप अगमी खेडां वरता रहे। प्रेम दी सांझ पाओ, गज बज के आखो जी सतनाम श्री गुरु साहिब जी, सतनाम श्री गुरु साहिब जी, मेहता जी ना की जय रोसो जिस वेले मूल चंद जी ने गुस्से विच आके बेबुनियाद गल्लां कीतियां, अयोग शब्द बोले, सब कुछ सहन कीता सतगुरां दे जीजा जी ने। काफी देर बाद जयराम हाथ जोड़ के आखन लगे, बेनती है तुहाडी हर एक गल हो सकता है सच हो गई, मैं वड़ी करदा, तुसी स्याने हो, मैं तुहाडा सत्कार करदा हां। किसो वस्त की कमी ना जो दया विधाता सर्व समाजो। पर मैं ता मूल चंद जी तुहाडी हर गल दा मैं सम्मान कीता, तुहाडी कोई गल मैं बिच विचाले तोड़ की नहीं कटी नहीं, पर एक गल कहन लगा, जिन्नियां तुसी गल्लां कीतियां सिर मत्थे परवान, पर एक पूरा सच है
भी इस घर दे विच तुहाडी पुत्री नूं धी नूं कोई कमी नहीं है। कौड़ा सच दस दिओ कोई एक चीज जो उहनां नूं ना प्राप्त हुंदी होवे। जे कुछ नहीं मिलता असी माफी मंगते हाँ वो चीज की पूर्ति करांगे। कोई भी पदार्थ हो शकल वाला पहनने वाला पर इन्ने इल्जाम तुसी गुरु नानक साहब जीयां ते ला दिते। गुरु साहब सतगुरां दे सतगुरु सच्चे पातशाह जी कोला के बैठे आ, सतगुरां दी भैण नानकी जी कोल रहे गए, मर्द सब कुछ वेख रहे आ पर सतगुरां नूं सामने वेख के मूल चंद थोड़े जे ठंडे हुए, थरमे विच आए ने पर हर गल घुमा फरा के गुरु साहब वल कर दिंदे कि इहदे करके होया। जे अज मैनूं कल्पना पिया दुखी होना पिया सिर्फ इस करके किहड़े जन्म दा वैर लड़े की सी गुनाह साडा। असीं ते सोचिया सी साडा जवाई बहुत चंगा ते भला पुरश होएगा, कहिंदी नकम्मा है किसे काम दा नहीं, फकीरां जोग है साधां जोग है, अपना घर परिवार मैनू लगता है कदे संभाल नहीं सकता। असन बसन भूखन तन भरी खर्चे खाम है सुता तुम्हारी। पर जय राम जी हुण जिहड़ी गल करदे आ यथार्थ करदे आ सच्ची करदे आ कहिंदे तुहाडी पुत्री मौजां करदी है, जो चित करदा है मन भौंदा छकदी है, सोने वस्त्र उहदे कोल ने, चंगा भोजन उहदे कोल है। पुराने समय के लोगों की दौड़ सिर्फ सिर्फ तीन चीजा विच सी, पुल्ली पुल्ली जुल्ली। हुण वह चीज़ा पिछे भजदे फिरदे आ जिहड़ियां जिंदगी च कदे काम भी नहीं आउंदियां। उहनां चीज़ां विच गुरु नानक साहिब सच्चे पातशाह सामने बैठे वेख रहे आ भी समाज दुनिया संसार सब कुछ हुंदे आ भी कदे खुश नहीं हो सकदा। खुशत नाम इहदा की बात है, ये सीखण वालियां गल्लां ने। जिंदगी विच किसे नूं खुश करन दी गलती ना करो, लख कोई नाराज़ रहण दिओ, कोई दूर होना चाहुंदा हो लैण दिओ, पर जब तुसीं अपनी जिंदगी अपना जीवन अपना समां ला लोगे ते मुड़ के मिलना की है सिर्फ पछतावा। इसे करके गुरु साहिब सफाई नहीं दे रहे, चुप ने जिन्हें तुहानू माड़ा कहना वो चंगा सोच भी नहीं सकता, ते जिन्हें तुहानू चंगा कहना माड़ा कहे दा भी उहदे ते असर कोई नहीं होना। मूल चंद गुरु नानक साहब जी दे पिता जी कह लो सोहरा सोहरा साहब गल्लां गल्लां विच सतगुरां नूं उह शब्द बोलदे आ जो गुरु पातशाह दे वास्ते नहीं बने, एक आम व्यक्ति वास्ते भी नहीं वरते जा सकते। पर जयराम बोले आ कहिंदे एक चीज दस दिओ तुहाडी पुत्री नूं घर ना मिलिया होवे, गहने ना कोल होण, वस्त्र ना कोल होण, भोजन ना होवे, एक चीज दसो असीं गुनाहगार गुस्ताखी मानते हाँ। कहिंदे जदों मूल चंद जी ने सुनिया चुप हो गए। जदों तुहाडे सामने कोई लॉजिक की फाइल लैके बह जाता ना भी आ जा इल्जाम लाते दिते सिद्ध करके विखा, लभदे नहीं मुख। बड़े लोग ने धमकियां देणगे इदा कर देंगे उदा कर देंगे, कोर्ट कचहरियां च बड़े इल्जाम लगते थाणियां च लगते पर सिद्ध करनी ते औखे आ। मूँह है तुहाडा, जिहनूं मर्जी चोर कह दिओ, जिहनूं मर्जी यार कह दिओ, जिहनूं मर्जी बेकार कह दिओ, पर सिद्ध करके विखा की चोरी वेखी की बुरा वेखे आ। हुण गुरु नानक साहिब जी नूं जिन्ने शब्द दिते आ जिन्ना कुछ बोले है ਉਹ ਮੂਲ ਚੰਦ ਜੀ ਨੇ ਵੇਖਿਆ ਨਹੀਂ। ਆਖੋ ਸਤਨਾਮ ਸਮਝ ਰਹੇ ਜੀ, ਉਹ ਗੱਲਾਂ ਕਹਿ ਰਹੇ ਨੇ ਜੋ ਸਿਰਫ ਆਪਣੀ ਪੁੱਤਰੀ ਕੋਲੋਂ ਸੁਣੀਆਂ ਨੇ, ਆਪਣੀ ਧੀ ਕੋਲੋਂ ਸੁਣੀਆਂ ਨੇ, ਕਿਉਂਕਿ ਸੁਣਿਆ ਹੋਇਆ ਜ਼ਰੂਰੀ ਨਹੀਂ ਸੱਚ ਹੋਵੇ। ਇਹ ਵੀ ਛੱਡੋ, ਹੋ ਸਕਦਾ ਅੱਖੀ ਵੇਖਿਆ ਵੀ ਸੱਚ ਹੋਵੇ ਨਾ ਹੀ ਹੋਵੇ। ਬੜੀ ਵਾਰ ਭੁਲੇਖੇ ਹੁੰਦੇ ਆ, ਬੰਦਾ ਕਹਿੰਦਾ ਮੈਂ ਵੇਖਿਆ ਉਹਨੂੰ ਪਰ ਗੱਲ ਕੋਈ ਹੋਰ ਕਰਦਾ ਹੁੰਦਾ, ਖੜਾ ਕਿਸੇ ਹੋਰ ਮਕਸਦ ਵਾਸਤੇ ਹੁੰਦਾ। ਜੇ ਮੇਰੇ ਮਨ ਦਾ ਚੋਰ ਆ ਵੀ ਮੇਰੀ ਗੱਲ ਕਰਦਾ ਹੈ ਤੇ ਲੱਖ ਹੋ ਗਈ, ਤੇਰੇ ਹੀ ਦੁੱਖ ਹੈ ਤੇਰੇ ਹੀ ਕੰਮ ਹੈ। ਮੂਲ ਚੰਦ ਜੀ ਨੇ ਜਦੋਂ ਬਚਨ ਸੁਣੇ ਸੁਣ ਕੇ ਚੁੱਪ ਤਾਂ ਹੋ ਗਏ ਕਿਉਂਕਿ ਇਹ ਸ਼ਬਦ ਉਹਨਾਂ ਦੀ ਪੁੱਤਰੀ ਸੁਲੱਖਣੀ ਨੇ ਵਰਤੇ ਆ ਵੀ ਮੇਰਾ ਪਤੀ ਘਰ ਨਹੀਂ ਆਉਂਦਾ,
रोटी पानी नहीं लेके आता, मैनू प्रीत नहीं करता, साडे घर कुछ भी नहीं, चुल्हे अग नहीं बलदी। तो बापू जी ने गुस्से च सारा कुछ ही कहता, हुण सतगुर सामने बैठे। जयराम जी आखन लगे, पुछ लो इन्हां नूं घर की नहीं है, केड़िया चीजा ने जो तुहाडी पुत्री नूं अजे तक प्राप्त नहीं होईआं। कहिंदे जवाब नहीं सी सकदा, सुने सुनाए इल्जाम ओना मर दिंदे ने। ਜਾਹੀ ਬਸਤਸ ਕੋ ਕਾਜ ਜੋਰਾ ਉਚਰੋ ਆਪ ਕਰੋ ਮੈਂ ਪੂਰਾ। ਜੈ ਰਾਮ ਆਖਣ ਲੱਗੇ, ਮਾਸੜ ਜੀ ਹੋ ਸਕਦਾ ਹੈ 100 ਗਲਤੀਆਂ ਹੋਈਆਂ ਹੋਣ, ਪਰ ਆਪਾਂ ਸੰਬੰਧੀ ਹਾਂ, ਰਿਸ਼ਤੇਦਾਰ, ਬਦਲੇ ਲੈਣ ਨਹੀਂ ਬੈਠੇ। ਕੋਈ ਸਾਡੇ ਵਿੱਚ ਕਮੀ ਪੇਸ਼ੀ ਹੋਊ ਤੇ ਦੱਸ ਦਿਓ, ਹੁਣੇ ਪੂਰੀ ਕਰਾਂਗੇ। अपनी पुत्री नूं पुछ के लिखा के लै आओ भी आह वस्तुआं मेरे घर नहीं आईआं, इन्हां चीज़ां की कमी है, असीं देणदार हां तुहाडे। नीचा नहीं विखा रहे जैरा, वेखो किड्डा वड्डा ठरमा है, किड्डी वड्डी सहनशीलता है। अज रिश्ते खराब क्यों हुंदे आ, डांगो डांगी लोग क्यों हुंदे आ, क्योंकि दोने धिरां दे विच सहन शक्ति नहीं। आखो सतनाम सौ दी इक है, चाहे मुंडे वाले होण चाहे कुड़ी वाले हो, सारी तोप दे कोले आ, ठंड किसी को नहीं, ठरमा किसी को नहीं, लियाकत किसी को नहीं। जय राम जी की लियाकत इन्नी वड्डी सी, सतगुरां दे पिता की गल छड्डो, मूल चंद उन्हां तों वध घातक ने गुस्से वाले, अग्गा पिछा नहीं बोलन लगे वेख दे। पर कहिंदे प्रेम का कंडियाला ऐसा समझदारी का पाया है, मूल चंद नहीं बोलने उन्हां दी बोलचाल बदल गई, लिहाजा बदल गया। हुण जी शब्द वरतदे आ, हाँ जी हाँ जी कह के आम नहीं गल करदे ने। मदर बिना प्रशंसा सले, सुन मूला पासी तल चले। गुरु नानक साहब जी की सिफत जयराम जी ने सामने की थी, कहते एक भी कसूर सिद्ध कर दो, एक भी मैं निर्दार हूं, क्यों बचोले हाँ, गरंटी लई है, जिम्मेवारी चुकी सी, हामी होती सी। जो जयराम जी ने बचना आखे ना, कहते मूल चंद ते पानी पानी हो गए, मिठिया बोला ने इन्ना कायल करता, कहते अपने आप को शर्मिंदगी महसूस हो लग गई। तुहाडी जुबान एक तलवार है, तुहानू कोई चार गाला कढ़दा ना, जी कह के बोलो किन्नी देर कढ़ू, शर्मिंदा हो जाऊ, एक पंगा उतर पैंदा है। जिद्दर सानू कोई होए कहिंदा है असी गल मुकर लेंगे, बोलिया अगला कहता बार आ जाओ, कहता चल फिर हुण की होया, कितने गल समझ समझा के सॉल्व हो जानी सी, कितने हुण ओह कहता मैं तैनू विखाऊ मैं की तो पाऊ, कहता तू चल तैनू मैं दसदा मैं की, रिश्ता रह गया पिछे, हो गया डांगो डांगी, की बनया घर का रूस देख लिया, तमाशा बनया। पर जय राम जी के मिठे बोलों ने ऐसी मिश्री घोड़ी, मूल चंद जी का गुस्सा कितने गया, ठंडे हो गए, नेत्र नीवे कर ले। गुरु नानक साहब महाराज जिन्हां नूं फर्क कोई नहीं, बड़े आनंद च बैठे ने, हसे भी नहीं, भी हस के अपने सहुरे साहब की बदनामी करदे फिरदे आ, जे हस पे ना इहो जे समें हसना माड़ा हुंदा, हासा ते हासा ही है, पर हासा किहड़े समें हसिया जांदा है इह मायने रखदा है। तुसीं रोज हसो, जुग जुग हसो, पर किसे गरीब की गरीबी वेख, किसे अनाड़ी बंदे दा अनाड़ीपन वेख हसोंगे, तुहाडा हासा भी गुनाह होएगा, को सतनाम गुनाह होएगा। गुरु नानक साहिब महाराज हाथ जोड़ के बैठे, जो जयराम जी ने तारीफ की, मूल चंद कहते एक औगल कट दियो जी, मैं देवदा तुहाडे सामने बैठे आ, जो कहोगे उही करांगे। तो करोद मन भाव कजैसे, बचन जयराम मिले जल तैसे। जयराम भी कोई नीचा नहीं बखा रहे कि तुसी गुस्से च साडे ते चढ़ के आ गए, इन्ना कुछ बोल गए, ना बिल्कुल नहीं, वो इन्ने प्यार दियां गल्लां करदे आ, फिर उसे रूप दे विच ने जिस रूप दे विच रिश्ता होया सी, इन्नी निम्रता उधर, इन्नी मिठास है, इन्ना बड़प्पण है, इहनूं कहिंदे वड्डापण, महंगे कपड़े पा के सोच महंगी नहीं हो सकती, जेबां विच पैसे भर के महंगीआं गड्डियां विच बह के बंदा वड्डा नहीं हुंदा, बंदे नूं उहदी सोच ते उहदे बोल वड्डे बणाउंदे, कि उह भावें रिक्शे ते बैठा होवे,
ਉਹਦੇ ਬੋਲ ਮਹਾਨ ਨੇ। ਜੈਰਾਮ ਜੀ ਦੇ ਬੋਲਾਂ ਨੇ ਕਹਿੰਦੇ ਮੂਲ ਚੰਦ ਜੀ ਨੂੰ ਕਾਇਲ ਕਰਤਾ ਕੀ ਲਿਆ, ਅੰਦਰ ਅੰਦਰ ਪਸ਼ਚਾਤਾਪ ਹੁੰਦਾ ਹੈ, ਚਿੱਤ ਕਰਦਾ ਮੈਂ ਮਾਫ਼ੀ ਮੰਗ ਲਾਂ, ਮੈਨੂੰ ਇਹ ਬੋਲਣਾ ਨਹੀਂ ਸੀ ਚਾਹੀਦਾ, ਮੈਂ ਆਪਣੀ ਪੁੱਤਰੀ ਦੇ ਸ਼ਬਦਾਂ ਨੂੰ ਸੁਣ ਕੇ ਥੋੜ੍ਹਾ ਜਿਹਾ ਸੋਚਦਾ। ਹੁਣ ਆਪ ਸੋਚਦੇ ਆ, ਹਾਂ ਜਦ ਵੀ ਤੁਹਾਨੂੰ ਕਿਸੇ 'ਤੇ ਗੁੱਸਾ ਆਏ ਲਾਈਟਾਂ ਯਾਦ ਕਰ ਲਿਆ ਕਰੋ, ਆਹ ਕਰੋਸਿੰਗ ਲੱਗੀ ਹੁੰਦੀ ਹੈ ਲਾਈਟਾਂ, ਪਹਿਲਾਂ ਕੀ ਹੁੰਦਾ ਰੈੱਡ ਲਾਈਟ ਤੋਂ ਪਹਿਲਾਂ ਕੀ ਹੁੰਦਾ ਜੀ, ਕਦੇ ਔਰੇਂਜ, ਔਰੇਂਜ ਕੀ ਕਹਿੰਦੀ ਹੈ ਰੁੱਖ, ਲਾਲ ਤੇ ਬਿਲਕੁਲ ਰੁੱਕ ਜਾ, ਔਰੇਂਜ ਤੇ ਸੰਤਰੀ ਲਾਈਟ ਨੇ ਤੁਹਾਨੂੰ ਇਹ ਇਸ਼ਾਰਾ ਕੀਤਾ ਧੀਮਾ ਹੋ ਜਾ, ਲਾਲ ਰੁਕਣ ਵਾਲੀ ਹੈ ਤੇ ਗਰੀਨ ਤੇ ਤੁਰ ਪਾ। ਜ਼ਿੰਦਗੀ ਵਿੱਚ ਗੁੱਸਾ ਆਉਂਦਾ ਹੈ, ਮਾੜੀ ਸੋਚ ਆਉਂਦੀ ਹੈ, ਐਕਸ਼ਨ ਲੈਣ ਤੋਂ ਪਹਿਲਾਂ ਆਪਣੇ ਮਨ ਨੂੰ ਆਖ ਮਨਾ ਰੁਕ ਜਾ, ਗੱਲ ਨਹੀਂ ਕੱਢਣੀ, ਮਾੜਾ ਨਹੀਂ ਕਹਿਣਾ, ਪੰਜ ਸੱਤ ਮਿੰਟ ਦੇ ਦਿਓ ਵੀ ਕੋਈ ਨਹੀਂ ਆ ਕੇ ਗੱਲ ਕਰਦਾ ਇਹਦੇ ਨਾਲ, ਇੰਨੇ ਨੂੰ ਗੁੱਸਾ ਗਿਆ, ਬਾਤ ਗਈ, ਰਾਤ ਗਈ, ਸਮਾਂ ਗਿਆ, ਖਿਆਲ ਬਦਲ ਜਾਂਦੇ ਆ। ਇੱਥੇ ਜੈਰਾਮ ਦੇ ਸਾਹਮਣੇ ਬੈਠੇ ਮੂਲ ਚੰਦ ਸੋਚਦੇ ਆ, ਮੈਂ ਆਪਣੇ ਪੁੱਤਰੀ ਦੇ ਬਚਨਾਂ ਨੂੰ ਸੁਣ ਕੇ ਇੰਨਾ ਭਾਵੁਕ ਹੋ ਕੇ ਉਧਰੋਂ ਨਿਕਲ ਕੇ ਇੱਧਰ ਗਾਲਾਂ ਕੱਢ ਗਿਆ, ਜੇ ਥੋੜ੍ਹਾ ਸੋਚ ਲੈਂਦਾ, ਥੋੜ੍ਹੀ ਦੇਰ ਉਡੀਕ ਕਰ ਲੈਂਦਾ, ਸ਼ਾਇਦ ਮੈਥੋਂ ਮਾੜਾ ਬੋਲਿਆ ਜਾਂਦਾ ਨਾ। ਕਮਲ ਨੈਣ ਮੁਖ ਤੂਸ਼ਣ ਰੱਖੇ, ਜਾਨਕ ਜਨਕ ਸਮਾਂ ਗਿਰਾ ਨਾ ਭਾਖੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਫਿਰ ਜੈਰਾਮ ਕਹਿੰਦੇ ਆ, ਕਹਿੰਦੇ ਨਾਨਕ ਜੀ ਤੁਸੀਂ ਕੁਛ ਕਹਿਣਾ ਹੋਵੇ ਮੌਕਾ ਹੈ, ਤੁਹਾਡੀ ਪਤਨੀ ਨੇ ਤੇ ਤੁਹਾਡੇ ਬਾਰੇ ਜੋ ਕਹਿਤਾ ਤੁਸੀਂ ਸੁਣ ਲਿਆ, ਤੁਸੀਂ ਕੀ ਕਹਿੰਦੇ? ਹੱਥ ਜੋੜ ਕੇ ਕਹਿੰਦੇ ਇਹ ਮੇਰੇ ਪਿਤਾ ਸਮਾਨ ਨੇ, ਇਹ ਵੱਡੇ ਨੇ, ਮੈਂ ਕੁਛ ਵੀ ਨਹੀਂ ਕਹਿਣਾ, ਨਾ ਹੀ ਕਹਿਣ ਨੂੰ ਮੇਰੇ ਕੋਲੇ ਹੈ। ਕਹਿੰਦੇ ਆਹ ਬਚਨ ਗੁਰੂ ਨਾਨਕ ਸਾਹਿਬ ਦੇ ਸੁਣ ਕੇ ਸਹੁਰਾ ਸਾਹਿਬ ਦੇ ਨੇਤਰ ਭਰ ਆਏ ਸੀ, ਜਿਸ ਤੇ ਮੈਂ ਏਡੇ ਏਡੇ ਇਲਜ਼ਾਮ ਲਾਏ, ਉਹ ਕਹਿੰਦੇ ਮੇਰੇ ਕੋਲ ਕਹਿਣ ਸੁਣਨ ਨੂੰ ਕੁਛ ਨਹੀਂ ਆ। ਸਤਿਨਾਮ, ਇਹ ਕੀ ਹੈ ਜੀ, ਵੱਡਿਆਂ ਦਾ ਅਦਬ ਸਤਿਕਾਰ। ਅੱਜ ਕੱਲ੍ਹ ਕਹਿ ਕੇ ਵੇਖੋ ਕਿਸੇ ਜਵਾਈ ਨੂੰ ਅਗਲਾ ਕਹਿੰਦਾ ਜਾਵਾ, ਤੁਹਾਡੀਆਂ ਕਰਤੂਤਾਂ ਮੈਨੂੰ ਪਤਾ, ਮੇਰੇ ਕੋਲ ਇੰਨੀਆਂ ਰਿਕਾਰਡਿੰਗਾਂ ਨੇ, ਤੁਹਾਡੀ ਧੀ ਮੈਨੂੰ ਕੀ ਬੋਲਦੀ ਹੈ, ਮੇਰੀ ਮਾਂ ਨੂੰ ਕੀ ਬੋਲਦੀ ਹੈ, ਚੱਲਦੇ ਆ ਨਾ ਜਲੂਸ। ਅੱਧ ਤੋਂ ਵੱਧ ਘਰ ਲੋਕਾਂ ਦੇ ਆ ਇੰਟਰਨੈਟ ਦੇ ਵੱਡੇ, ਅੱਧ ਤੋਂ ਵੱਧ ਲੜਾਈਆਂ ਝਗੜੇ ਔਨਲਾਈਨ ਚੱਲਦੇ ਆ, ਵੱਧ ਘੱਟੇ ਔਨਲਾਈਨ। ਉਹਨਾਂ ਸਮਿਆਂ ਦੇ ਵਿੱਚ ਗੁਰੂ ਸਾਹਿਬ ਨਹੀਂ ਬੋਲੇ ਤੇ ਇਹ ਮਰਜ ਕਹਿ ਦਿੰਦੇ ਤੁਹਾਡੀ ਪੁੱਤਰੀ ਚਾਹ ਕਮੀ ਆ, ਫਿਰ ਕੀ ਹੋਣਾ ਸੀ, ਸਮਝੌਤਾ ਹੋ ਜਾਂਦਾ। ਇਹ ਵਡੱਪਣ ਹੈ, ਇਹ ਸਿੱਖਣ ਨੂੰ ਮਿਲਦਾ ਹੈ, ਪਤੀ ਕੈਸਾ ਵੀ ਹੋਵੇ, ਪਤਨੀ ਕਿੰਨਾ ਵੀ ਬੋਲ ਜਾਏ, ਪਰ ਪਤੀ ਕਦੇ ਬੁਰਾ ਨਾ ਬੋਲੇ। ਮਾਪਿਆਂ ਦੇ ਸਾਹਮਣੇ, ਸਹੁਰਿਆਂ ਦੇ ਸਾਹਮਣੇ ਆਪਣੀ ਔਰਤ ਨੂੰ ਕਦੇ ਜ਼ਲੀਲ ਨਾ ਕਰੇ, ਕਦੇ ਨਾ ਆਖੇ ਵੀ ਅਗਲ ਹੀ ਪਰਿਵਾਰ ਹੈ, ਇਹਨੂੰ ਅਗਲ ਘੱਟ ਹੈ, ਇਹ ਕਹਿਣਾ ਨਹੀਂ ਚਾਹੀਦਾ। ਇਹ ਗੁਰੂ ਸਾਹਿਬ ਸਿਖਾ ਰਹੇ ਆ ਸਾਨੂੰ, ਜਿਨ੍ਹਾਂ ਦੇ ਘਰਾਂ ਵਿੱਚ ਇਹ ਮੰਤਰ ਚੱਲਦਾ ਜੀ, ਉਹ ਕਦੇ ਘਰਾਂ 'ਚ ਲੜਾਈ ਹੁੰਦੀ, ਕਲੇਸ਼ ਹੁੰਦਾ। ਇਹ ਸਭ ਨੂੰ ਪਤਾ ਹੁੰਦਾ ਹੈ ਵੀ ਬੀਬੀਆਂ ਚਾਰ ਗੱਲਾਂ ਕੋਲੋਂ ਵੀ ਕਰ ਜਾਂਦੀਆਂ ਨੇ, ਜੇ ਪਤਾ ਹੋਵੇ ਤਾਂ ਫਿਰ ਲੜਾਈ ਕਰਦੀ ਨਹੀਂ, ਸਾਨੂੰ ਕਿਸੇ ਨੇ ਕੁਛ ਕਹਿ ਤਾ ਅਸੀਂ ਆਪੇ ਤੋਂ ਬਾਹਰ ਹੋ ਜਾਂਦੇ, ਕਿਉਂਕਿ ਹਰ ਧੀ ਨੇ ਆਪਣੀ ਮਾਂ ਕੋਲ ਗੱਲ ਕਰਨੀ ਉਹ ਕਰਨੀ ਹੈ, ਮੇਰਾ ਪਤੀ ਇੱਦਾਂ ਦਾ ਹੈ, ਮੇਰੀ ਸੱਸ ਇੱਦਾਂ ਦੀ ਹੈ, ਮੇਰਾ ਸਹੁਰਾ ਇੱਦਾਂ ਦਾ ਹੈ। ਅਤੇ ਹੁਣ ਮਾਂ ਫਿਰ ਅੱਗੋਂ ਪੱਟੀ ਪੜਾਉਂਦੀ, ਪੁੱਤ ਉਹਨਾਂ ਰੋਟੀ ਰੋਟੀ ਬਣਾਇਆ, ਘਰ ਠੇਕਾ ਲਿਆ ਤੂੰ, ਫਿਰ ਕੀ ਹੁੰਦਾ, ਡਾਂਗਾਂ ਚੱਲਦੀਆਂ ਨੇ। ਪਰ ਜੇ ਸਿਆਣਾ ਹੋਵੇ ਉਹ ਕਹਿੰਦਾ ਕੋਈ ਗੱਲ ਨਹੀਂ, ਗੱਲ ਕਰਦੀ ਕਰੇ, ਜਿਸ ਮਾਂ ਨੇ 20 ਸਾਲ ਪਾ ਲਿਆ ਤਾਂ ਗੱਲ ਨਹੀਂ ਕਰੂਗੀ, ਫਿਰ ਕੀ ਹੋ ਗਿਆ, ਅਸੀਂ ਸਹੀ ਆ ਨਾ, ਅਸੀਂ ਚੰਗੇ ਹਾਂ, ਰੌਲਾ ਹੀ ਕੋਈ ਨਹੀਂ। ਜਦੋਂ ਆਪ ਮਾੜੇ ਹੋਈਏ ਫਿਕਰ ਪੈਂਦਾ, ਹਾਏ ਸਾਡੇ ਘਰ ਦਾ ਪਰਦਾ ਉੱਥੇ ਕਿਵੇਂ ਚੜਿਆ ਗਿਆ। ਗੁਰੂ ਨਾਨਕ ਸਾਹਿਬ ਸਿੱਧੇ ਸਾਦੇ ਸੀ, ਵਲ ਛੜ ਕੋਈ ਨਹੀਂ, ਇਸੇ ਕਰਕੇ ਉਹਨਾਂ ਕੋਈ ਵਲ ਨਹੀਂ ਕੱਢਿਆ, ਕੋਈ ਫਰੇਬ ਨਹੀਂ ਕੱਢਿਆ, ਕੋਈ ਝੂਠਾ ਇਲਜ਼ਾਮ ਨਹੀਂ ਲਾਇਆ, ਹੱਥ ਜੋੜ ਕੇ ਕਹਿੰਦੇ ਪਿਤਾ ਜੀ ਗੁੱਸਾ ਖੀ ਬਾਬ ਆ ਨਿਮਰਤਾ ਸੀ ਮੇਰੇ ਬਾਬੇ ਨਾਨਕ ਦੀ, ਗੁਨਾਹ ਵੀ ਕੋਈ ਨਹੀਂ ਹੈ, ਫਿਰ ਵੀ ਮਾਫ਼ੀ ਮੰਗਦੇ ਨੇ। ਇੱਕ ਨਿਸ ਬਸ ਕਰ ਸੁਤਾ ਅਵਾਸਾ, ਦਈ ਧੀਰ ਕੇ ਕਰ ਸੁਖ ਰਾਸਾ। ਉੱਠ ਕੇ ਮੂਲ ਚੰਦ ਜੀ ਆਪਣੀ ਪੁੱਤਰੀ ਦੇ ਕੋਲੇ ਆਏ, ਨਾ ਇਹਨਾਂ ਨੂੰ ਕੁਛ ਕਿਹਾ ਤੇ ਨਾ ਆਪਣੀ ਜਵਾਈ ਨੂੰ ਕੁਛ ਕਿਹਾ, ਪਿੱਠੇ ਸੋਚਦੇ, ਇਹ ਨਹੀਂ ਉਹਦੀ ਸੁਣੀ ਉੱਧਰ ਫੋਨ ਲਾ ਰਿਹਾ, ਉਹਦੀ ਸੁਣੀ ਉੱਧਰ ਚੰਦ ਲਾ ਰਿਹਾ। ਅੱਜ ਕੱਲ੍ਹ ਤੇ ਇੱਦਾਂ ਕਹੋ ਤੇ ਸਹੀ, ਕਿਸੇ ਨੂੰ 40-40 ਸਾਲ ਲੋਕਾਂ ਦੇ ਵਿਆਹਾਂ ਨੂੰ ਹੋਵੇ, ਮਾੜੀ ਜੀ ਕੋਈ ਗੱਲ ਆ ਕੇ ਘਰੇ ਕਹਿ ਦੇ ਉਹਨੇ ਇੱਦਾਂ ਕਿਹਾ, ਇੱਕ ਸੈਕਿੰਡ ਦਾ ਵੀ ਭਰੋਸਾ ਨਹੀਂ ਆਪਣੇ ਦੱਸਾ ਹਾਲ। ਪਰ ਮੂਲ ਚੰਦ ਜੀ ਨੇ ਆਪਣੀ ਪੁੱਤਰੀ ਨੂੰ ਆਪਣੇ ਹਿਸਾਬ ਨਾਲ ਸਮਝਾਇਆ, ਕਹਿੰਦੇ ਪੁੱਤ
ਤੁਸੀਂ ਮੈਨੂੰ ਬੜਾ ਕੁਝ ਦੱਸਿਆ ਉਹਨਾਂ ਦੀ ਵੀ ਰੱਖ ਲਈ, ਪਰ ਮੇਰੇ ਵੇਖਣ ਮੁਤਾਬਕ ਤੇਰੇ ਪਤੀ ਵਿੱਚ ਮੈਨੂੰ ਕੋਈ ਐਬ ਨਹੀਂ ਦੱਸਿਆ। ਸਤਨਾਮ। ਹੋ ਸਕਦਾ ਗਲਤੀਆਂ ਹੋਣਗੀਆਂ, ਇਹ ਵੀ ਕਹਿੰਦਾ ਅਰੇ ਵੀ ਕਹਿ ਗਏ ਵੀ ਮੈਨੂੰ ਅਜੇ ਦਿਸਿਆ ਨਹੀਂ, ਜਿੱਦਣ ਮੈਨੂੰ ਦਿਸ ਗਿਆ ਮੈਂ ਜਾਣਾ ਪਿਓ ਜਾਂਦੇ। ਇਹ ਕੀ ਸੀ? ਘਰ ਬੱਸਾਂ ਵਰਗੀਆਂ ਗੱਲਾਂ। ਆਪਣੀ ਪੁੱਤਰੀ ਨੂੰ ਰਾਤ ਭਰ ਬਹਿ ਕੇ ਕੋਲ ਸਮਝਾਉਂਦੇ ਗਏ, ਪੁੱਤ ਹੱਸਿਆ ਖੇਡਿਆ ਕਰ, ਬੋਲਿਆ ਕਰ, ਐਵੇਂ ਇਕੱਲੀ ਨਾ ਬੈਠਿਆ ਕਰ, ਰੋਇਆ ਨਾ ਕਰ, ਮਾੜਾ ਨਾ ਬੋਲਿਆ ਕਰ। ਹੁਣ ਪਿਤਾ ਦੇ ਬਚਨਾਂ ਨੂੰ ਧੀ ਕਿੱਥੇ ਮੋੜ ਗਈ ਹੈ? ਸੁਲੱਖਣੀ ਜੀ ਕਹਿੰਦੇ ਪਿਤਾ ਜੀ ਸਭ ਕੁਛ, ਕਹਿੰਦੇ ਪੁੱਤ ਤੈਨੂੰ ਕੋਈ ਕਮੀ ਪੇਸ਼ੀ ਆਏ ਮੈਨੂੰ ਬਾਅਦ ਵਿੱਚੋਂ ਦੱਸੀ, ਪਹਿਲਾਂ ਆਪਣੀ ਨਣਦ ਨੂੰ ਦੱਸੀ ਜਾ ਕੇ, ਜੈ ਰਾਮ ਜੀ ਨੂੰ ਦੱਸੀ, ਪਰਮਾਨੰਦ ਜੀ ਨੂੰ ਦੱਸੀ। ਹਾਂ ਉਹ ਨਹੀਂ ਤੇਰੀ ਸੁਣਦੇ ਤੂੰ ਸਾਡੇ ਕੋਲ ਫੇਰ ਆਈ। ਅੱਜ ਕੱਲ੍ਹ ਕੀ ਹੁੰਦਾ, ਪਤੀ ਨੂੰ ਪਤਾ ਨਹੀਂ ਹੁੰਦਾ ਅਤੇ ਸੱਸ ਸਹੁਰੇ ਨੂੰ ਸਾਰਾ ਕੁਛ ਪਤਾ ਹੁੰਦਾ ਵੀ ਕੀ ਲੈਣਾ ਸੀ ਕੀ ਵੇਚਿਆ, ਡਾਂਗਾਂ 'ਤੇ ਖੜਕ ਨਹੀਂ ਸਾਰਾ। ਕਿਤੇ ਇਹੀ ਹਾਲ ਹੈ ਘਰ ਘਰ ਦੀ ਕਹਾਣੀ ਕੋਈ ਕਿੰਨੇ ਪਰਦੇ ਪਾਈ ਜਾਵੇ ਇਹੀ ਹੋ ਚੱਲ ਰਿਹਾ। ਪਰ ਉਸ ਵੇਲੇ ਮੂਲ ਚੰਦ ਇੱਕ ਰਾਤ ਰਹੇ, ਬੇਸ਼ੱਕ ਪ੍ਰੋਪਰ ਸ਼ਾਂਤੀ ਨਹੀਂ ਆਈ ਅੰਦਰ, ਕਿਤੇ ਨਾ ਕਿਤੇ ਅਜੇ ਵੀ ਲੱਗਦਾ ਵੀ ਲੜਾਈ ਸ਼ਾਂਤ ਨਹੀਂ ਹੋਈ, ਧੀ ਮੇਰੀ ਅਜੇ ਵੀ ਦੁਖੀ ਹੈ। ਪਰ ਕੋਸ਼ਿਸ਼ ਕਹਿ ਕੇ ਆਏ ਨੇ ਧਿਆਨ ਰੱਖਿਓ ਬੱਚੀ ਹੈ ਤੁਹਾਡੀ। ਜੈ ਰਾਮ ਜੀ ਕਹਿੰਦੇ ਚਿੰਤਾ ਨਾ ਕਰੋ ਜੀ, ਕੋਈ ਆਂਚ ਨਹੀਂ ਇਹਨਾਂ ਨੂੰ ਆਏਗਾ, ਗੁਰੂ ਨਾਨਕ ਸਾਹਿਬ ਮਹਾਰਾਜ ਘਰ ਹੀ ਆਉਣਗੇ। ਹੋ ਸਕਦਾ ਕੋਈ ਮਨ ਮੁਟਾਵ ਹੋਵੇ, ਕੋਈ ਜ਼ਿੰਮੇਵਾਰੀ ਵੱਡੀ ਹੋਵੇ, ਸੌ ਗੱਲਾਂ ਹੋਵੇ। ਮੂਲ ਚੰਦ ਥੋੜ੍ਹੇ ਖੁਸ਼ ਨੇ ਵੀ ਮੇਰੀ ਪੁੱਤਰੀ ਦਾ ਚਿਹਰਾ ਹੁਣ ਅੱਗੇ ਨਾਲੋਂ ਠੀਕ ਹੈ, ਹੌਸਲਾ ਮਿਲ ਗਿਆ ਨਾ ਪਿਤਾ ਦਾ। ਅਤੇ ਜੇ ਪਿਤਾ ਹੁੰਦਾ ਪੁੱਤ ਕੋਈ ਨਹੀਂ ਆਪਾਂ ਕਰ ਦਿਆਂਗੇ ਸਿੱਧੇ, ਚੱਕ ਦਿਆਂਗੇ ਫੱਟੇ, ਅਤੇ ਫਿਰ ਅਗਲੀ ਕਿੱਥੇ ਰਹਿ ਜੂਗਾ। ਆਹੀ ਅੱਜ ਕੱਲ੍ਹ ਮਾੜਾ ਜਿਹਾ ਕਹਿ ਕੇ ਤੇ ਵੇਖੋ ਅਗਲਾ ਕਹਿੰਦਾ ਪੁੱਤ ਕੋਈ ਨਹੀਂ ਦਿਨੇ ਤਾਰੇ ਵਿਖਾ ਦਿਆ, ਇਹ ਰਿਸ਼ਤੇ ਨਿਭਾਉਣ ਵਾਲੀ ਗੱਲ। ਪਰ ਉਸ ਵੇਲੇ ਆਪਣੀ ਪੁੱਤਰੀ ਨੂੰ ਵੀ ਅੰਦਰ ਬਹਿ ਕੇ ਕੁਝ ਗੱਲਾਂ ਦੱਸੀਆਂ ਨੇ, ਤੇਰਾ ਪਤੀ ਤੈਨੂੰ ਕੁਛ ਵੀ ਆਖੇ ਤੂੰ ਨਹੀਂ ਕੁਛ ਕਹਿਣਾ, ਵੇਖ ਲੈ। ਅਜੇ ਵਿਆਹ ਨੂੰ ਸਮਾਂ ਕਿੰਨਾ ਹੋਇਆ, 2-4 ਸਾਲ ਵਕਤ ਬਤੀਤ ਕਰਕੇ ਵੇਖੋ। ਉਨ ਗਮਨਿਓ ਨਿਜ ਨਗਰ ਮਜਾਰਾ, ਸਭ ਬਿਰਤਾਂਤ ਢਿੱਗ ਪਤਨ ਉਚਾਰਾ। ਸਵੇਰ ਹੁੰਦਿਆਂ ਆਗਿਆ ਲਈ ਆਪਣੀ ਧੀ ਤੋਂ ਜਵਾਈ ਤੋਂ ਜੈਰਾਮ ਕੋਲੇ ਖੜੇ ਆ, ਪਿਤਾ ਜੀ ਸਤਿਗੁਰਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਪੁੱਤ ਤੂੰ ਵੀ ਧਿਆਨ ਰੱਖਿਆ ਕਰ, ਗ੍ਰਿਸਤੀ ਹੋ ਤੁਸੀਂ, ਸਮਝਦਾਰ ਹੋ ਤੁਸੀਂ, ਤੁਸੀਂ ਤੇ ਕਬੀਲਦਾਰੀਆਂ ਨਿਭਾਉਣੀਆਂ ਸਾਨੂੰ ਬੁੱਢਿਆਂ ਨੂੰ ਰੋਟੀਆਂ ਖਵਾਉਣੀਆਂ। ਮਰਦ ਹੱਸ ਕੇ ਹੱਥ ਜੋੜ ਕੇ ਕਹਿੰਦੇ ਸਤਿਗੁਰ ਕੋਈ ਸ਼ਬਦ ਨਹੀਂ ਕਿਹਾ, ਕੁਛ ਵੀ ਨਹੀਂ ਕਿਹਾ, ਇਹ ਵੀ ਨਹੀਂ ਕਿਹਾ ਵੀ ਮੇਰੀ ਪਤਨੀ ਨੇ ਮੇਰੀ ਸ਼ਿਕਾਇਤ ਕੀਤੀ ਹੈ, ਬਾਅਦ ਵਿੱਚੋਂ ਪੁੱਛਾਂਗਾ ਤੁਸੀਂ ਇੱਦਾਂ ਕਿਉਂ ਬੋਲਿਆ, ਕੁਛ ਨਹੀਂ। ਜਿਹੜੀ ਗੱਲ ਉੱਥੇ ਖਤਮ। ਮੂਲ ਚੰਦ ਜੀ ਨੇ ਖੁਸ਼ੀ ਖੁਸ਼ੀ ਆਗਿਆ ਲੈ ਲਈ, ਧੀ ਨੇ ਪਿਤਾ ਦੇ ਚਰਨੀ ਮੱਥਾ ਟੇਕਿਆ, ਬਹੁਤ ਪ੍ਰਸੰਨ ਚਿੱਤ ਹੈ, ਬੜੀ ਖੁਸ਼ ਹੈ ਵੀ ਚਲੋ ਪਿਤਾ ਜੀ ਨੇ ਬੜਾ ਹੌਸਲਾ ਦਿੱਤਾ, ਬੜਾ ਸਾਥ ਦਿੱਤਾ। ਮੂਲ ਚੰਦ ਆਪਣੇ ਪਿੰਡ ਆ ਗਏ, ਹੁਣ ਜਦੋਂ ਤੁਰੇ ਆ ਨਾ ਧੀ ਦੇ ਘਰ ਤੋਂ, ਕਹਿੰਦੇ ਚਿੰਤਾ ਲੱਗ ਗਈ ਮਨ ਨੂੰ, ਕਹਿੰਦੇ ਮਨਾ ਹਲਕਾ ਜਿਹਾ ਸਮਝੌਤਾ ਕਰਾ ਕੇ ਆ ਤੇ ਗਿਆ, ਪਤਾ ਨਹੀਂ ਕੀ ਹੋਊਗਾ, ਕਿਤੇ ਮੇਰੀ ਧੀ ਨੂੰ ਨਾ ਕੁਛ ਕਹਿਣ ਪਿੱਛੋਂ ਹੁੰਦਾ ਹੈ। ਹਰ ਪਿਓ ਜਾਣਦਾ ਇਹ ਗੱਲਾਂ, ਠੀਕ ਆ ਉਹ ਤੇ ਪਰਿਵਾਰ ਹੀ ਬਹੁਤ ਚੰਗਾ, ਉਹ ਤੇ ਗੁਰੂ ਸਾਹਿਬ ਨੇ ਨਹੀਂ ਕੁਛ ਕਹਿਣ ਵਾਲੇ। ਪਿਤਾ ਸੋਚਦਾ ਸੋਚਦਾ ਝੁਰਦਾ ਝੁਰਦਾ ਆਪਣੇ ਨਗਰ ਆ ਗਿਆ। ਏਤਕ ਦਿਓਸ ਬਤੀਤੇ ਜਬ ਹੀ ਆਈ ਚੰਦੋ ਰਾਣੀ ਤਬ ਹੀ। ਮੂਲ ਚੰਦ ਜਿਸ ਦਿਨ ਤੋਂ ਘਰ ਆਏ ਆ ਕਿਤੇ ਰੋਟੀ ਨਹੀਂ ਖਾਂਦੇ, ਚੁੱਪ ਚੁੱਪ ਰਹਿੰਦੇ ਆ। ਹੁਣ ਉਹਨਾਂ ਦੀ ਧਰਮ ਪਤਨੀ ਚੰਦੋ ਰਾਣੀ, ਸਤਿਗੁਰਾਂ ਦੀ ਸੱਸ, ਮਾਤਾ ਸੁਲੱਖਣੀ ਦੀ ਮਾਂ, ਉਹ ਆਪਣੇ ਪਤੀ ਨੂੰ ਨੋਟਿਸ ਕਰਦੀ ਹੈ ਵੀ ਜ਼ਰੂਰ ਕੋਈ ਧੀ ਦੇ ਘਰ ਗੱਲ ਹੈ, ਛੁਪਾਉਂਦੇ ਆ ਕਿ ਕਿਉਂ ਖੜੇ ਉਖੜੇ ਰਹਿੰਦੇ ਆ, ਸਗੋਂ ਆ ਕੇ ਦੱਸਣਾ ਸੀ ਮੇਰੀ ਧੀ ਖੁਸ਼ ਹੈ, ਉੱਥੇ ਬੜਾ ਕੁਝ ਅੱਗੇ ਦੱਸ ਰਹੇ ਸੀ ਆ ਕੇ, ਪਰ ਹੁਣ ਚੁੱਪ ਰਹਿੰਦੇ। ਪੁੱਛ ਲਓ ਕਹਿੰਦੇ ਸਾਰਾ ਕੁਝ ਵਧੀਆ। ਇੱਕ ਦਿਨ ਸਹਿਜ ਸੁਭਾਅ ਆਖਿਆ, ਕਹਿੰਦੇ ਮੇਰਾ ਚਿੱਤ ਕਰਦਾ ਮੈਂ ਆਪਣੀ ਧੀ ਨੂੰ ਮਿਲਿਆ, ਕਹਿੰਦੇ ਨਾ ਤੂੰ ਨਾ ਜਾਈ। ਉਹਨਾਂ ਸਮਝਾਇਆ ਕਹਿੰਦੇ ਤੈਨੂੰ ਨਹੀਂ ਜਾਣਾ ਚਾਹੀਦਾ। ਮਾਂ ਨੂੰ ਹੋਰ ਸ਼ੱਕ ਪੈ ਗਿਆ ਵੀ ਪਹਿਲਾਂ ਤੇ ਬੋਲਦੇ ਨਹੀਂ ਸੁਖੀ ਸਨ ਦੀ ਕੋਈ ਗੱਲ ਨਹੀਂ ਦੱਸਦੇ, ਤੇ ਜੇ ਮੈਂ ਜਾਣ ਨੂੰ ਕਿਹਾ ਤੇ ਮੈਨੂੰ ਮਨਾ ਕਰਦੇ ਵੀ ਤੂੰ ਨਹੀਂ ਉੱਥੇ ਜਾਣਾ, ਮਤਲਬ ਮਾਮਲਾ ਕਿਤੇ ਨਾ ਕਿਤੇ ਖਰਾਬ ਹੈ। ਮਾਂ ਦਾ ਦਿਲ ਹੈ, ਕਿੱਥੇ ਤਸੱਲੀ ਮਿਲਦੀ ਹੈ। ਸਤਿਗੁਰਾਂ ਦੀ ਸੱਸ ਚੰਦੋ ਰਾਣੀ ਮਨ ਕਰਕੇ ਇੰਨੀ ਚਿੰਤਤ, ਇੰਨੀ ਪਰੇਸ਼ਾਨ,
ਰਾਤ ਦਾ ਸਮਾਂ ਸੀ, ਸਵੇਰ ਹੁੰਦੇ ਆ ਤਿਆਰੀ ਕਰਕੇ, ਕਹਿੰਦੇ ਸਵੇਰ ਹੁੰਦੇ ਆ ਸੁਲਤਾਨਪੁਰ ਲੋਧੀ ਜਾਣਾ ਏ, ਮੇਰੇ ਸੁਤਾ ਸੋ ਨਿਹੋ ਕਨੇਰਾ ਰੋਦਨ ਕਰਤ ਨੈਣ ਜਲ ਗੇਰਾ। ਚੰਦ ਕਰਕੇ ਕਹਿੰਦੇ ਸਵੇਰ ਹੁੰਦੇ ਆ ਸੁਲਤਾਨਪੁਰ ਲੋਧੀ, ਸਤਿਗੁਰਾਂ ਦੀ ਸੱਸ ਮਾਂ ਚੰਦੋ ਰਾਣੀਆਂ ਧੀ ਨੂੰ ਬੇਲੀ ਖੁਸ਼ ਹੋ ਕੇ ਧੀ ਦੀ ਅੱਖਾਂ ਵੱਲ ਨਿਮਾਂ ਨੂੰ ਵੇਖੀ। ਹੁਣ ਜਿਹੜਾ ਦੁੱਖ ਪਿਓ ਨੂੰ ਦੱਸਿਆ ਸਾਰੇ ਤਾਂ ਨਹੀਂ ਦੱਸ ਸਕਦੀ, ਕੁਛ ਮਾਂ ਨਾਲ ਵੀ ਸਮਝੇ। ਕਹਿੰਦੇ ਜਦੋਂ ਮਾਂ ਮਿਲੀ, ਮਾਵਾਂ ਧੀਆਂ ਮਿਲ ਕੇ ਰੋ ਗਈਆਂ, ਉਹ ਤੋਂ ਵੱਧ ਰੋਵੇ, ਉਹ ਤੋਂ ਵੱਧ ਰੋਵੇ। ਕਹਿੰਦੇ ਪੁੱਤ ਕੀ ਹੋਇਆ? ਕਹਿੰਦੀ ਮਾਂ ਮੇਰਾ ਕਾਦਰ ਜਿਉਣਾ। ਸਾਡੇ ਮਾਤਾ ਸੁਲੱਖਣੀ ਜੀ ਆਪਣੀ ਮਾਂ ਕੋਲ ਦੁੱਖ ਰੋਂਦੇ ਆ, ਕਹਿੰਦੇ ਮਾਏ ਕੀ ਕਾਹਲੀ ਸੀ ਤੈਨੂੰ ਮੈਨੂੰ ਵਿਆਹ ਦੀ, ਇਸ ਵਿਆਹ ਦੇ ਨਾਲੋਂ ਮੈਨੂੰ ਖੂਜ ਤੱਕਾ ਦੇ ਦਿੰਦੀ, ਮੈਨੂੰ ਜਾਨੋ ਹੀ ਮਾਰ ਦਿੰਦੀ, ਪਰ ਆਹ ਹਾਲਤ ਆ ਨਾ ਮੇਰੇ ਨਾਲ ਬਗਾਨਿਆਂ ਵਾਲੇ ਦਾ, ਮਾਂ ਹੋਰ ਭੰਗ ਹੋ ਗਈ। ਕਹਿੰਦੀ ਪੁੱਤ ਕੀ ਹੋਇਆ? ਔਰਤਾਂ ਮਰਦਾਂ ਦੇ ਨਾਲੋਂ 74% ਜ਼ਿਆਦਾ ਭਾਵੁਕ ਨੇ। ਇਹੀ ਕਾਰਨ ਹੈ ਆਹ ਜਿੰਨੇ ਡੇਰੇ ਡੂਰੇ ਜਿੰਨੇ ਬੀਬੀਆਂ ਕਰਕੇ ਚੱਲਦੇ ਆ, ਸਤਿਨਾਮ ਚੱਲ ਜਾਓ ਮਾਲਵੇ ਵਾਲੇ ਪਾਸੇ, ਲਾਲ ਲਾਲ ਕੰਧਾਂ ਕਰੀਆਂ, ਬਾਬਾ ਜੀ ਸੰਤ ਜੀ ਮਹਾਂਪੁਰਖ ਜੀ ਧੰਨ ਹੋ। ਬੰਦਾ ਕਹਿੰਦਾ ਛੱਡੋ ਇਹ ਪਖੰਡੀ ਆ ਮੇਰੀ ਗੱਲ, ਨਾ ਨਾ ਬਾਬਾ ਜੀ ਨੂੰ ਏਦਾਂ ਨਹੀਂ ਕਹਿਣਾ, ਉਹਨਾਂ ਦੀ ਕਿਰਪਾ ਨਾਲ ਹੀ ਮੱਝ ਦੁੱਧ ਦਿੰਦੀ ਆ, ਮਾੜਾ ਨਹੀਂ ਬੋਲਣਾ। ਪਖੰਡ ਬਹੁਤ ਹੈ, ਕਿਉਂ ਹੈ? ਕਿਉਂਕਿ ਬੀਬੀਆਂ ਦੀ ਭਾਵਨਾ ਬਹੁਤ ਵੱਡੀ ਹੈ, ਅਤੇ ਜੇ ਭਾਵਨਾ ਸਿੱਧੇ ਪਾਸੇ ਲੱਗ ਜਾਵੇ ਤਾਂ ਰੱਬ ਵੀ ਮਿਲ ਜਾਂਦਾ ਹੈ, ਜੇ ਡਾਇਵਰਟ ਹੋ ਜਾਵੇ ਹੋਕਰਾਂ। ਕਹਿੰਦੀ ਹੁਣ ਮਾਂ ਭਾਵੁਕ ਸੀ, ਆਪਣੀ ਧੀ ਦੀਆਂ ਗੱਲਾਂ ਸੁਣ ਕੇ ਰੋਣ ਹੀ ਲੱਗ ਗਈ, ਅਤੇ ਧੀ ਮਾਂ ਕੋਲ ਦੁੱਖ ਦਾ ਸੀ ਹੋ ਗਏ। ਮਾਏ ਮੈਨੂੰ ਲੈ ਗਿਆ ਇੱਥੋਂ, ਮੈਂ ਨਹੀਂ ਇੱਥੇ ਵੱਸਣਾ, ਮੈਨੂੰ ਇੱਥੇ ਪਿਆਰ ਨਹੀਂ ਮਿਲਦਾ, ਮੇਰਾ ਪਤੀ ਨਿਰਮੋਹਾ ਹੈ, ਮੇਰੇ ਨਾਲ ਹੱਸ ਕੇ ਨਹੀਂ ਬੋਲਦਾ। ਹਜੇ ਮਾਂ ਚੰਦੋ ਰਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਸਿਫਤਾਂ ਕਰਦੀ ਸੀ 4 ਦਿਨ ਪਹਿਲਾਂ, ਅਤੇ ਮੂਲ ਚੰਦ ਚੁੱਪ ਸੀ, ਬੜਿਆਂ ਨੂੰ ਦੱਸਿਆ ਕਰੇ ਖੜਾ ਕਿ ਮੇਰਾ ਜਵਾਈ ਇੰਨਾ ਚੰਗਾ, ਮੇਰਾ ਜਵਾਈ ਇੰਨਾ ਚੰਗਾ। ਅੱਜ ਗੁੱਸਾ ਚੜਿਆ ਹੋਇਆ ਸੁਣ ਕੇ ਕਹਿੰਦੀ ਇੰਨਾ ਮਾੜਾ ਹੈ, ਮੈਂ ਤੇ ਤਰੀਫਾਂ ਕਰਦੀ ਨਹੀਂ ਥੱਕਦੀ ਸੀ, ਸਾਰੇ ਸ਼ਰੀਕੇ ਨੂੰ ਕਹੇ ਤਾਂ ਮੇਰਾ ਜਵਾਈ ਵਰਗਾ ਜਵਾਈ ਨਹੀਂ ਕਿਸੇ ਦਾ, ਰੱਬ ਸਭ ਨੂੰ ਇਹੋ ਜਿਹਾ ਦੇਵੇ, ਪਰ ਇਹਨੇ ਤੇ ਮੇਰੀ ਧੀ ਨੂੰ ਦੁਖੀ ਕੀਤਾ ਹੋਇਆ। ਦੇਖੋ ਜੀ ਜਦੋਂ ਸੁਣਦਾ ਬੰਦਾ ਫਿਰ ਭਾਵੁਕ ਤੇ ਹੁੰਦਾ ਨਾ, ਧੀਆਂ ਪੁੱਤਰ ਜਿਗਰ ਦੇ ਟੁਕੜੇ ਹੁੰਦੇ ਆ। ਕਹਿੰਦੇ ਮਾਂ ਇੰਨੀ ਭਾਵੁਕ ਹੋ ਗਈ ਆਪਣੇ ਧੀ ਦੇ ਦੁੱਖਾਂ ਨੂੰ ਸਹਿ ਸਕਦੀ ਨਹੀਂ, ਬੋਲਤ ਬਚਨ ਹੈ ਹੋਏ ਦੁਖਰੀ, ਹੇ ਬਿਦ ਕਿਉਂ ਸਿਰਜੀ ਜਗ ਨਾਰੀ। ਧੀ ਦੇ ਦੁੱਖਾਂ ਨੂੰ ਸੁਣ ਕੇ ਠੰਡਾ ਹੌਕਾ ਲੈ ਕੇ ਮਾਂ ਹੱਥ ਜੋੜ ਅਸਮਾਨ ਵੱਲ ਵੇਖ ਕੇ ਕਹਿੰਦੇ ਵੇ ਰੱਬਾ, ਤੂੰ ਜਗ ਤੇ ਨਾਰੀ ਔਰਤ ਨੂੰ ਜੰਮਿਆ ਕਿਉਂ? ਆਖੋ ਸਤਨਾਮ ਸਿਰਜੀ ਕਿਉਂ? ਗੁਲਾਮਾ ਸੀ ਕਿਉਂ ਬਣਾਈ ਔਰਤ? ਇੰਨੇ ਦੁੱਖ ਔਰਤ ਦੀ ਜ਼ਿੰਦਗੀ ਵਿੱਚ ਹੀ ਲਿਖਣੇ ਸੀ ਤੇ ਇਹਨੂੰ ਬਣਾਇਆ ਕਿਉਂ ਸੀ? ਅੱਜ ਵੀ ਔਰਤਾਂ ਦਾ ਸ਼ੋਸ਼ਣ ਇਸ ਧਰਤੀ ਤੇ ਹੋ ਰਿਹਾ ਹੈ ਸਮਾਜਿਕ ਤੌਰ ਤੇ। ਸਾਰੀ ਜ਼ਿੰਦਗੀ ਮਾਪੇ ਪੜ੍ਹਾਉਂਦੇ ਕਹੀ ਜਾਂਦੇ ਆ, ਬਗਾਨਾ ਤਾਂ ਹੈ ਪਰਾਏ ਘਰ ਜਾਣਾ, ਉਹ ਵਿਚਾਰੀ ਮਾਪਿਆਂ ਦੇ ਘਰ ਵੀ ਸੋਚਦੀ ਰਹਿੰਦੀ ਹੈ ਪਤਾ ਨਹੀਂ ਕਿਹੋ ਜਿਹਾ ਮਿਲੂਗਾ, ਕਿੱਥੇ ਵਰਨਗੇ ਮੈਨੂੰ, ਕੀ ਬਣੂ ਮੇਰੇ ਨਾਲ, ਸੋਚ ਆ। ਜਿੱਦਣ ਵਿਆਹ ਤਾਂ ਹੁਣ ਉਹ ਕਹੀ ਜਾਂਦੇ ਆ, ਕਹਿੰਦੇ ਮਾਂ ਨੇ ਅਕਲ ਨਹੀਂ ਸਿਖਾਈ ਸੀ, ਇਹ ਭਾਈ ਦੇ ਸਾਹਮਣੇ ਗੱਲ ਨਾ ਕਰਿਆ ਕਰੋ, ਆਪਣੀ ਮਾਂ ਕੋਲ ਚੋਦੂਗੀ, ਆਪਣੇ ਪਿਓ ਕੋਲ ਗੱਲਾਂ ਚੋ ਦਿੰਦੀ ਹੈ, ਜਾ ਕੇ ਸਾਰੀਆਂ ਗੱਲਾਂ ਕਰ ਦਿੰਦੀ ਹੈ, ਉਹ ਇੱਦਾਂ ਦੀਆਂ ਗੱਲਾਂ ਕਰਦੇ, ਉਹ ਮਹਿਸੂਸ ਕਰਦੀ ਹੈ ਨਾ ਮੈਂ ਸਹੁਰਿਆਂ ਦੀ ਹੋਈ, ਨਾ ਮੈਨੂੰ ਬੇਗੀਆਂ ਨੇ ਰੱਖਿਆ, ਮੈਂ ਹਾਂ ਕੀਤੀ, ਜ਼ਿੰਮੇਵਾਰੀਆਂ ਡਬਲ ਨੇ, ਦੋ ਮਾਵਾਂ ਨੇ ਦੋ ਬਾਪ ਨੇ, ਪਰ ਚਾਰਾਂ ਚੋਂ ਇੱਕ ਵੀ ਕੋਈ ਨਹੀਂ ਆਪਣਾ ਖੁਸਾ ਦਾ ਨਾਮ। ਉਹ ਕਹਿੰਦੀ ਉਹਨਾਂ ਨੂੰ ਪੁੱਛ ਲਾ, ਉਹ ਕਹਿੰਦੀ ਉਹਨਾਂ ਨੂੰ ਪੁੱਛ ਲਾ। ਇਹ ਯਾਦ ਕਰਕੇ ਮਾਂ ਰੋਪੀ, ਰੱਬਾ ਕੀ ਕਸੂਰ ਸੀ ਮੇਰੀ ਧੀ ਦਾ, ਕਿੱਥੇ ਸੰਜੋਗ ਜੋੜਦੇ, ਕਿੱਥੇ ਜੋੜੇ ਨਾ। ਹੁਣ ਸੋਚਣ ਵਾਲੀਆਂ ਗੱਲਾਂ ਨੇ ਜੀ, ਦੇਖੋ ਸੰਜੋਗ ਰੱਬ ਜੋੜਦਾ ਹੈ, ਪਰ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਮੇਰੇ ਆਪਣੇ ਮਨ ਵਿੱਚ ਕਈ ਵਾਰ ਆਉਂਦਾ ਹੈ ਵੀ ਉਹ ਕਿਹੜੇ ਸੰਜੋਗ ਨੇ, ਜੱਟਾਂ ਦਾ ਰਿਸ਼ਤਾ ਜੱਟਾਂ ਨਾਲ ਹੀ ਰੱਬ ਨੇ ਜੋੜਿਆ, ਸੈਣੀਆਂ ਦਾ ਸੈਣੀਆਂ ਨਾਲ, ਰਵਦਾਸੀਆਂ ਦਾ ਰਵਦਾਸੀਆਂ, ਵੀ ਰੱਬ ਨੇ ਜਾਤਾਂ ਬਣਾਈਆਂ, ਕਿਤੇ ਨਾ ਕਿਤੇ ਜਾਤ ਵੇਖ ਕੇ, ਜ਼ਮੀਨ ਵੇਖ ਕੇ, ਜਾਇਦਾਦ ਵੇਖ ਕੇ ਰਿਸ਼ਤਾ ਅਸੀਂ ਜੋੜਿਆ, ਜਿੱਦਣ ਖਰਾਬ ਹੋ ਗਿਆ ਕਹਿੰਦੇ ਸੰਜੋਗ ਡਾਢੇ ਨੇ ਜੋੜਿਆ, ਖੁਸਾ ਦੇ ਨਾਮ ਉਹਦੇ ਜੋੜੇ, ਉਹ ਜਿਹੜੇ ਰੱਬ ਸਰਬੱਤੀ ਹੁੰਦੇ ਆ, ਸਹਿਜ ਸੁਭਾਅ ਹੋ ਗਏ, ਚਾਹੁੰਦੇ ਕਿਤੇ ਹੋਰ ਸੀ ਤੇ ਹੋ ਕਿਤੇ ਹੋਰ ਗਿਆ, ਜਿਹੜਾ ਵੇਖ ਵੇਖ ਜ਼ਮੀਨਾਂ ਕੀਤਾ ਹੈ ਉਹ ਰੱਬ ਨੇ ਜੋੜਿਆ, ਰੱਬ ਦਾ ਜੋੜਿਆ ਨਹੀਂ ਟੁੱਟਦਾ, ਦੁਨੀਆਂ ਦਾ ਜੋੜਿਆ ਰਹਿੰਦਾ ਹੀ ਕਦੇ ਨਹੀਂ, ਖੁਸਾ ਦੇ ਨਾਮ ਬਸ ਆਪ।
यही फर्क और कोई नहीं। गुरु नानक साहब सच्चे पातशाह मोदी खाने बैठे से पता लग गया माँ आई है। भाई बाला जी ने कहते बैठो असी आने मिल के गुरु साहब मिलने वास्ते चले उतो। इधर माता लांबे दे रही है रब उची उची बोल रही है रब्बा मेरे आ तिया नु जन्म ना दे इन्हां दा जग ते कोई नहीं पर तीन नित दुसे कलेश लेकर जन्मत रब्बा मेरे आ मेरी जिंदगी च एडा वड्डा दुख लिख दिता मेनू धी ना दिंदा जी आई हाल होने सी आ दिन देखने तो पहला मैं मर क्यों ना गई और किदे लई बोल रही है अपने जवाई गुरु नानक साहिब बारे सास मां दे बोले एवें ना टेंशन लिया गुरु दुनिया दी सानू साडे वाले गाला कढ़दे आई बख्शदे की होंदे जो कहते इन्ना कुछ बोलिया धी होर भावुक होगी मां का दुख वेख के धी रोवे धी वेख मां रोवे एक दूजे को दिलासा दे जान पुत धिया का कहदा जमना हों जगते इन्हों की जिंदगी इदा दी है तुम जमी ही दुख पाओ तुहाड़ी ते किस्मत माड़ी है। हुण जो बचपन में ही मापे कही जाते कुड़ी की किस्मत माड़ी कुड़ी की किस्मत माड़ी वो कितना कितने बैड फील कर रही है भी यार साडा जमना कहदा जगते पता है भी भरा वध मिलना मेरी बारी चुप हो जाने फर्क है ना कि चलो हुण लोगों को थोड़ी समझ आई है सोझी आई है लोग फर्क नहीं समझते अगला कहें पुत तो की कराने एक धी है ठीक है जो पुतों पिछे तुरे फिर धियां तो नूहों को कि प्यार कर याद ही सोचो कितने ना कि विदकरा समाज ने पाया कुछ धर्म ने यह जहर घोलिया भी औरत कभी उच्ची नहीं हो सकती है मलीन रही पर नहीं गुरु नानक साहब जी की बाणी पढ़ के वेखो मर्द कहते भाई सो क्यों मंदा आखी है जित जम है राजान ओनू माड़ा क्यों कहना जिन्हें राजिया जन्म दिता है महापुरखा जन्म दिता है औरत माड़ी नहीं है औरत मर्द बराबर साजे ने इतने मर्दा औरत साजे ये सब रूप तुम्हारे कबीर पोंगरा राम मल्ले को सब गुरबीर हमारे भगत कबीर कहते मर्द ते औरत रब दियां साथियां हुईयां हस्तियां ने कोई माड़ा नहीं है इत्थे सब एक बराबर ने जदों कहते मां ने बड़ा कुछ बोलिया गुरु साहब आए दरवाजे ते खड़ के सुन रहे हैं सुन के सोचिया मना पिछे पैर मुड़ना चाहिए जागे जाइए खड़े रहे आखिरकार बहुत कुछ सुनिया सुन के अण सुनिया सुलखणी कर और तीरा कहन लगे निज दुख गंभीर चाहे भी गुरु पातशाह घर ना आए दरवाजे तो सीधा ही भैन जी घर आ गए वक्त सोचो कि हो जाए घरे आए सी मिलने वास्ते जब अपने विरुद्ध इन्ना कुछ सुनिया नहीं खड़े आ गए उधर आ गए भी सब तो कुछ बोलिया ना जाए कुछ कहा ना जाए पर इधर उलांबे ते उलांबे धीए चिंता ना कर तेरी मां जिंदी है इस नरक च तेनू रहण नहीं देंगी इतों तक शब्द वरते तो उपर की माड़ा हो सकता है पर हुण धी नूं खुशी सी भी मेरी मां बड़े गर्म सुभा की है मेरी ननद नूं समझाऊ लगी इतने रोया कहता मां मेरी ननद दे आखे मेरा पति लगता है उन्हूं समझा करके उन्हूं कह जाके ननद कौन है रब रूप भैन जिन्हें कदे वे शब्द अपनी जुबान तो सारी जिंदगी करते वे शब्द हूँ सुलखणी जी कि ना कि परेशान हो माड़े थोड़ी कह सकते हैं ये रब की बरताई हुई खेड है कहते अपनी मां को आख्या मां कह दी पुत हुण मैं मसला हल करके जाऊं जा तू इत्थे रहेगी जा फिर उत्थे रहेगी रोज रोज दे दुख साडे तो झल नहीं हुंदे सुनो मात पत की विपरीत दर्व सर्व बद है खवैनीता जदों मां चली मां नूं धी आखदी माता मेरी ननद का इन्ना कसूर नहीं सारा कसूर ही मेरे पति है सॉरी कमाउंदा बड़ा है बहुत पैसे उहदे कोल आउंदे आ पर दुख इस गल का भी घरे कदे उहने कुटी कौटी नहीं दित्ती रौला कहदा है माया दा सदना घर घर की कहानी है पैसे पिछे ही हो रहा सब कुछ जोग दुनिया से हो रहा है पर जिन्हां ने पैसे नूं कुछ नहीं समझिया वह दुखां सुखां विच ही अज वी सुखी ने एक खेड़ सी सच्चे पातशाह की मां कहती पुत तेरा हक है
कबीलदारी तेरे से है, पति ने जो पैसे तेनू ना दिते तो फिर घर किवें बसूगा। कहिंदे मां उहनू समझाओ ਉਹ ਫਕੀਰਾਂ ਨਾਲ ਰਹਿੰਦਾ ਹੈ, ਸਾਧਾ ਨਾਲ ਰਹਿੰਦਾ ਹੈ, ਉਹਨੂੰ ਘਰ ਤੇ ਮੇਰੀ ਪਰਵਾਹ ਕੋਈ ਨਹੀਂ। ਕਬ ਕਬ ਸਦਨੇ ਬਚਨ ਦਿਖਾਵਾ, ਆਪਣ ਪਰ ਦਿਨ ਲੈਣ ਬਿਤਾਵਾ। ਮਾਂ ਪੁੱਛਦੀ ਪੋਤੋ ਕਿੰਨੇ ਦਿਨਾਂ ਬਾਅਦ ਆ ਜਾਂਦਾ ਹੈ, ਕਹਿੰਦੇ ਮਾਤਾ ਕਦੇ ਮਹੀਨੇ ਬਾਅਦ ਕਦੇ 2 ਮਹੀਨੇ ਬਾਅਦ। ਮਾਂ ਗੁੱਸੇ 'ਚ ਪੁੱਛਦੀ ਰਹਿੰਦਾ ਕਿੱਥੇ ਆ ਮਾਂ ਏ, ਕਹਿੰਦੀ ਮਾਂ ਉਹ ਜਿਹੜੀ ਦੁਕਾਨ ਜੀ ਖੋਲੀ ਆ ਨਾ ਬਾਹਰ ਮੋਦੀ ਖਾਨਾ ਜਿੱਥੇ ਲੱਖਾਂ ਰੁਪਈਆ ਆਉਂਦਾ ਹੈ, ਹੁਣ ਪੈਸਿਆਂ ਕੋਲੋਂ ਉੱਥੇ ਸੌਂਦਾ ਆਖੋ ਸਤਨਾਮ। ਆਇਦਾਂ ਬਣਦੀਆਂ ਗੱਲਾਂ, ਹੁੰਦਾ ਕੀ ਹੈ, ਬਣ ਕੀ ਜਾਂਦਾ ਹੈ। ਗੁੱਸਾ ਸੀ ਆਪਣੇ ਪਤੀ ਤੇ, ਕਹਿੰਦੇ ਮਾਇਆ ਕਮਾ ਕੇ ਜਿਹੜੀ ਮਾਇਆ ਦੇ ਸਰਾਣੇ ਸੌਂਦਾ ਲੋਕਾਂ ਨੂੰ ਵੰਡੀ ਜਾਂਦਾ, ਘਰ ਕਦੇ ਲੈ ਕੇ ਆਉਂਦਾ ਨਹੀਂ। ਗ੍ਰਹਿਸਤੀ ਰੀਤ ਨਾ ਤਾਂ ਮੈਂ ਇੱਕ ਧਨ ਮੰਚਨ ਤੇ ਆਦਿ ਅਨੇਕ। ਮਾਂ ਪੈਸੇ ਬੜੇ ਇਕੱਠੇ ਕਰਦਾ ਹੈ, ਜੋੜਦਾ ਬਹੁਤ ਹੈ, ਇਹ ਅੱਜ ਵੀ ਸੁਣ ਲਿਓ, ਏਦਾਂ ਹੀ ਕਹਿੰਦੀਆਂ ਧੀਆਂ, ਮਾਂ ਕੰਜੂਸ ਬਹੁਤ ਹੈ। ਮਾਂ ਦੀ ਗੱਲ ਸੁਣਦਾ ਹੈ, ਪੈਸੇ ਦੀ ਕਮੀ ਕੋਈ ਨਹੀਂ। ਅੱਗੋਂ ਮਾਂ ਕਹਿੰਦੀ ਪੁੱਤ ਚਿੰਤਾ ਨਾ ਕਰ, ਹਨੇਰੀਆਂ ਲਿਆ ਜਾਂਦੀ। ਫਿਰ ਧੀ ਵੀ ਆ ਜਾਂਦੀ ਹੈ, ਕਹਿੰਦੀ ਪਰਵਾਹ ਕੋਈ ਨਹੀਂ, ਉਹ ਆ ਕੇ ਰੋਟੀ ਨਹੀਂ ਬਣਾਈ, ਖਾ ਲਾ ਫਿਰ ਵੀ ਜਾ, ਇੱਥੇ ਗਿਆ ਸੀ ਉੱਥੇ ਖਾ ਗਿਆ। ਅਗਲਾ ਪਰੇਸ਼ਾਨ ਹੈ, ਯਾਰ ਕੌਣ ਹੈਂਡਲ ਕਰਦਾ, ਕੌਣ ਚਲਾਉਂਦਾ, ਕਿਉਂਕਿ ਮਾਂ ਨੇ ਮੱਤ ਦਿੱਤੀ ਹੈ, ਦਿੱਤੀ ਮਾਂ ਨੇ ਆ ਮੱਤ, ਪਰ ਮਾਂ ਨੇ ਹਾਲਾਤ ਨਹੀਂ ਵੇਖੇ, ਜਿਹਨੇ ਹਾਲਾਤ ਵੇਖੇ ਨੇ ਉਹਦੇ ਕੋਲ ਅਕਲ ਨਹੀਂ ਹੁੰਦੀ ਆ। ਖੁਸਾ ਦੇ ਨਾਮ ਇੱਥੇ ਰੁਆ ਪੈਂਦਾ ਕੇ। ਹੁਣ ਕੋਈ ਬੰਦਾ ਮੈਨੂੰ ਆ ਕੇ ਆਖੇ ਭਾਈ ਸਾਹਿਬ ਸਾਡੇ ਘਰੇ ਲੜਾਈ, ਮੈਂ ਆਖਾਂ ਓਏ ਬੁਲਾਇਆ ਨਾ ਕਰ, ਵੇਖੀ ਲਊਗੀ ਹਾਲਾਤ ਕੀ ਨੇ, ਜਾ ਕੇ ਹਾਲਾਤ ਵੇਖ। ਜਿਹਦੇ ਨਾਲ ਬੀਤ ਰਹੀ ਹੈ ਉਹਦੇ ਕੋਲ ਸਮਝ ਨਹੀਂ ਹੈ, ਜਿਹਨੇ ਸਮਝ ਦਿੱਤੀ ਆ ਉਹਨੇ ਹਾਲਾਤ ਵੇਖੇ ਨਹੀਂ, ਇੱਥੇ ਆ ਕੇ ਰੌਲੇ ਪੈਂਦੇ ਆ ਹਰ ਰਿਸ਼ਤੇ 'ਚ। ਮਾਤਾ ਥੋੜ੍ਹਾ ਜਿਹਾ ਸਮਝਾਇਓ, ਡਰਦਾ ਤੁਹਾਡੇ ਤੋਂ, ਡਰਦਾ ਡਰਦਾ ਕੋਈ ਨਹੀਂ ਹੁੰਦਾ, ਅਗਲਾ ਇੱਜ਼ਤ ਕਰਦਾ ਹੁੰਦਾ, ਸਨਮਾਨ ਕਰਦਾ ਹੁੰਦਾ, ਤੁਸੀਂ ਕਿਹਨੂੰ ਡਰਾਉਂਗੇ, ਡਰਾ ਸਕਦੇ ਹੋ, ਇੱਥੇ ਤਾਂ ਆਪਣੇ ਜਮੇ ਹੀ ਆਪਣੇ ਤੋਂ ਡਰਦੇ ਵਗੈਰਾ ਨਾ ਡਰੂ। ਇੱਕ ਇੱਜ਼ਤ ਹੈ, ਇੱਕ ਸਤਿਕਾਰ ਹੈ, ਉਹਨਾਂ ਦੀ ਲਿਆਕਤ ਹੈ। ਮਾਤਾ ਉਹਨੂੰ ਇੰਨਾ ਸਮਝਾ ਦਿਓ ਵੀ ਜਿੰਨੇ ਪੈਸੇ ਕਮਾਉਣਾ ਬਹੁਤੇ ਨਹੀਂ, ਅੱਧੇ ਘਰ ਦੇ ਆ ਕਰੇ ਤਾਂ ਹੀ ਘਰ ਚੱਲੂ। ਇਹ ਵੀ ਕਹਿ ਦਿਓ ਤੂੰ ਫਕੀਰ ਬਣਿਆ ਫਿਰਦਾ, ਤੈਨੂੰ ਗ੍ਰਸਤੀਆਂ ਦੀ ਰੀਤ ਨਹੀਂ ਆਉਂਦੀ, ਤੇਰੇ ਤੋਂ ਪਰਿਵਾਰ ਚੱਲਣਾ ਨਹੀਂ। ਸੁਨਤ ਸੁਤਾ ਬਚ ਚੰਦੋ ਰਾਣੀ, ਭਈ ਕ੍ਰੋਧ ਕੇ ਮਤ ਗਲਤਾਨੀ। ਮਾਂ ਤੇ ਕਹਿੰਦੇ ਗੁੱਸੇ ਨਾਲ ਗਲ ਤੱਕ ਭਰੀ ਹੋਈ, ਜਾਂਦੇ ਆ ਇੱਕ ਗੱਲ ਪੁੱਛ ਲਈ, ਕਹਿੰਦੀ ਆਪਣੀ ਕਦੇ ਨੰਦ ਕੋਲ ਗੱਲ ਕੀਤੀ, ਹੁਣ ਉਹਨਾਂ ਵਧਾ ਚੜਾ ਕੇ ਗੱਲ ਕਰਤੀ। ਕਹਿੰਦੀ ਗੱਲਾਂ ਬੜੀਆਂ ਕੀਤੀਆਂ, ਉਹ ਕਿਹੜਾ ਦੱਸਦੀ ਆ ਕੇ, ਚਾਹੇ ਇੱਕ ਮਿੰਟ ਸਮਝਾ ਦੇ, ਗੁਰੂ ਸਾਹਿਬ ਉਹਦਾ ਬਚਨ ਮੰਨਦੇ ਆ, ਕਿਉਂਕਿ ਹੁਣ ਇੱਥੇ ਕੋਈ ਜੀ ਜੋ ਨਹੀਂ ਹੁੰਦਾ, ਕੋਈ ਸਰਕਾਰ ਨਹੀਂ ਹੈ। ਗੁੱਸੇ 'ਚ ਵੇਖਿਆ ਕਦੇ ਲੜਾਈ ਦੇ ਵਿੱਚ ਕੋਈ ਇੱਜ਼ਤ ਨਾਲ ਬੋਲਦਾ ਹੋਵੇ, ਬਾਤ ਹੀ ਗੱਲ। ਮਾਂ ਸਾਰਾ ਕੁਛ ਹੀ ਉਹਦਾ ਹੈ, ਸਭ ਕਿਰਪਾ ਹੀ ਭੈਣ ਦੀ ਹੈ। ਮਾਂ ਕਹਿੰਦੀ ਪੁੱਤ ਬਹਿ ਨਜ਼ਰ ਆ ਗਈ, ਹੁਣ ਗੁੱਸਾ ਕਿਹਦੇ 'ਤੇ ਹੈ, ਗੁਰੂ ਸਾਹਿਬ 'ਤੇ ਘੱਟ ਹੈ, ਸਤਿਗੁਰਾਂ ਦੀ ਭੈਣ ਬੇਬੇ ਨਾਨਕੀ 'ਤੇ ਗੁੱਸਾ ਟਾਰਗੇਟ ਹੋ ਗਿਆ, ਉੱਧਰ ਚਲੇ ਗਏ। ਇੱਥੇ ਨੜਦ ਦੀ ਕਾਰਵਾਈ ਹੈ ਸਾਰੀ, ਇਹ ਸਭ ਉਹਨੇ, ਜੇ ਉਹ ਚਾਹੇ ਆਪਣੇ ਭਰਾ ਨੂੰ ਸਮਝਾ ਨਹੀਂ ਸਕਦੀ, ਬਸ ਫਿਰ ਜਿੱਦਾਂ ਪਿਤਾ ਜੀ ਬੋਲਦੇ ਆ ਇਹ ਸ਼ੁਰੂ ਹੋ ਗਈ। ਹੁਣ ਪੁਰਾਣੇ ਸਮੇਂ ਦੀਆਂ ਬੀਬੀਆਂ ਅਤੇ ਪੁਰਾਣੇ ਬਜ਼ੁਰਗਾਂ ਬਾਰੇ ਤੁਸੀਂ ਸਾਡੇ ਤੋਂ ਵੱਧ ਜਾਣਦੇ ਹੋ, ਕੋਈ ਸ਼ਹਿਰ ਵਾਲੀਆਂ ਵਾਂਗੂ ਨਹੀਂ, ਫੋਨ 'ਤੇ ਬਹੁਤ ਹੌਲੀ ਹੌਲੀ ਕਰਦਾ। ਅਗਲੀ ਕਹਿੰਦੀ ਮਾਂ ਉੱਚੀ ਬੋਲ, ਮੈਨੂੰ ਨਹੀਂ ਸੁਣਿਆ, ਪਰ ਆਹ ਪਿੰਡ ਵਾਲੀਆਂ ਬੋਲੇ ਇਸ ਘਰ 'ਚ ਸੁਣਦੀ ਸਾਡਰ ਨਹੀਂ ਰਹੀ ਹੈ। ਅਗਲਾ ਕਹਿੰਦਾ ਯਾਰ ਫਿਰ ਆ ਗਈ, ਫਲਾੜੀ ਦੀ ਸੱਸ ਆਈ ਹੋਈ ਹੈ, ਪਤਾ ਲੱਗਦਾ ਸਾਰੇ ਮੁਹੱਲੇ ਨੂੰ। ਕਹਿੰਦੇ ਸੱਸ ਚੰਦੋ ਰਾਣੀ ਨੱਕੋ ਨੱਕ ਭਰੀ ਗੁੱਸੇ ਨਾਲ, ਜਾ ਵੱਜੀ ਦਰਵਾਜ਼ੇ, ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਨਮਸਤੇ ਨਹੀਂ, ਕੋਈ ਫਤਿਹ ਨਹੀਂ, ਕੋਈ ਪੈਰੀ ਪੈਣਾ ਨਹੀਂ, ਕੋਈ ਆਸ਼ੀਰਵਾਦ ਨਹੀਂ, ਬੋਲਦੀ ਬੋਲਦੀ ਬੋਲ ਕੀ ਨੂੰ ਰਹੀ ਹੈ ਜੀ, ਸਤਿਗੁਰਾਂ ਦੀ ਸੱਸ ਮਾਂ ਭੈਣ ਨਾਲ ਨਹੀਂ। ਕਹਿੰਦੀ ਵੇਖ ਤੇਰੇ ਵੀਰ ਦੇ ਘਰ, ਕਹਿੰਦੀ ਸੀ ਮੇਰਾ ਵੀਰ ਦਾ ਇੱਕ ਵਾਰ ਰੱਬਾ ਵਿਆਹ ਕਰ ਦੇ, ਬੇਨਤੀਆਂ ਕਰਦੇ ਸੀ, ਹੁਣ ਉਹ ਪਿਆਰ ਪਿਆਰ 'ਚ ਗੱਲਾਂ ਸਾਰੀਆਂ ਦੱਸੀਆਂ ਹੋਈਆਂ ਸੀਗੀਆਂ, ਇਹੀ ਹੁੰਦੀਆਂ ਗੱਲਾਂ। ਕਈ ਵਾਰ ਆਪਾਂ ਰਿਸ਼ਤਿਆਂ ਦੇ ਵਿੱਚ ਸਾਰੀਆਂ ਗੱਲਾਂ ਦੱਸ ਜਾਂਦੇ ਹਾਂ, ਪਹਿਲਾਂ ਅਗਲਾ ਨਜਾਇਜ਼ ਫਿਰ ਚੁੱਕਦਾ ਵਾ, ਪਾਉਂਦੇ ਮਾਰਦਾ। ਬੜੇ ਪ੍ਰੇਮ ਦੇ ਵਿੱਚ ਦੱਸਿਆ ਸੀ, ਮੈਂ ਆਪਣੇ ਵੀਰ ਲਈ ਰੱਬ ਤੋਂ ਰੋਜ਼ ਮੰਗਦੀ ਸੀ, ਰੱਬਾ ਇੱਕੋ ਹੀ ਚਾਹਤ ਆ ਮੇਰਾ ਵੀਰ ਵਿਆਹਿਆ ਜਾਏ, ਸੱਸ ਉਹੀ ਬੋਲਦੀ ਹੋਈ ਹੈ। ਕਹਿੰਦੀ ਵੇਖ ਬੜੇ ਚੰਗੇ ਘਰ ਵਿਆਹਿਆ ਸੀ, ਇਹਨੂੰ ਰੱਖਣਾ ਅਤੇ ਰੱਖਾਵਾਂ ਨਹੀਂ ਹੋਣਾ।
ਇਹ ਨਾ ਵਸੇ ਨਾ ਕਿਸੇ ਨੂੰ ਵਸਣ ਦੇਗਾ। ਗਵਨੀ ਸਦਨ ਨਾਨਕੀ ਜਹਿਮਾ ਕੁਸ਼ਲ ਪ੍ਰਿਸ਼ਨ ਕਰ ਬੈਸੀ ਤਹਿਮਾ। ਗੁੜ ਗੁੜ ਕਰਦੀ ਸੱਸ ਚੰਦੋ ਰਾਣੀ ਸਤਿਗੁਰਾਂ ਦੀ ਘਰੇ ਆਈ ਮਰਦ ਅੰਦਰ ਹੀ ਬੈਠੇ ਸੀ ਸੁਭਾਅ। ਭੈਣ ਜੀ ਨੇ ਵੇਖਿਆ ਰਿਸ਼ਤੇਦਾਰ ਆਏ ਸਿਰ ਕੱਜਿਆ ਭੱਜ ਕੇ ਗਏ। ਕਹਿੰਦੇ ਮਾਸੀ ਪੈਰੀ ਪੈਂਦੀ ਆ, ਕਹਿੰਦੀ ਪਰਾਂ ਹੋ ਜਾ ਕਸਾ। ਉਹ ਹੱਥ ਜੋੜਦੇ ਆ, ਪਲਗਾ ਦਿੱਤਾ ਬੈਠੋ, ਬੈਠਣ ਨਹੀਂ ਆਈ ਮੈਂ, ਪਰੇਸ਼ਾਨ ਬਹੁਤ ਹੈ। ਕਿਉਂਕਿ ਭੈਣ ਨਾਨਕੀ ਇਸ ਹਾਲਾਤ ਬਾਰੇ ਜਾਣਦੇ ਸੀ, ਕੁਛ ਦੇਰ ਪਹਿਲਾਂ ਮਾਸੜ ਜੀ ਆਏ ਸੀ, ਉਹ ਬੋਲ ਕੇ ਗਏ ਸੀ। ਹੁਣ ਵੇਖੋ ਜੀ, ਇੱਦਾਂ ਦਾ ਕਿਤੇ ਪਰਿਵਾਰ ਹੋਵੇ ਕਿ ਕਿਤੇ ਲੜਾਈਆਂ ਹੁੰਦੀਆਂ ਸੀ, ਚਾਰ ਚਾਰ ਭਰਾ ਇਕੱਠੇ ਰਹਿੰਦੇ ਸੀ, ਵਿਆਹੇ ਹੋਏ। ਮੈਂ ਕਹਿੰਦਾ ਹੁਣ ਪਿਓ ਦੇ ਹੁੰਦਿਆਂ ਪੁੱਤ ਵਿਆਹਿਆ ਗਾ, ਇਕੱਠੇ ਰਹਿ ਸਕਦੇ ਆ ਸਦਨਾ। ਅੱਗੇ ਭਰਾ ਰਹਿ ਜਾਂਦੇ ਸੀ, ਵਿਆਹਿਆ ਪੁੱਤ ਨਹੀਂ ਘਰੇ ਰਹਿ ਸਕਦਾ ਮਾਪਿਆਂ ਕੋਲ, ਇੱਦਾਂ ਦਾ ਗੱਲ ਹੁੰਦਾ। ਉਹਨਾਂ ਬੜੇ ਪਿਆਰ ਨਾਲ ਬਿਠਾਇਆ, ਬਹਿੰਦੇ ਨਹੀਂ, ਕਹਿੰਦੇ ਪੁੱਤ ਬੈਠ ਨਹੀਂ ਆਈ, ਨਾਲੇ ਪੁੱਤ ਪੁੱਤ ਕਹਿੰਦੇ ਆ, ਮੈਂ ਬੈਠਣ ਵਾਸਤੇ ਨਹੀਂ ਆਈ, ਤੁਸੀਂ ਬੈਠਣ ਜੋਗੇ ਛੱਡ ਆਈ ਨਹੀਂ। ਕ੍ਰੋਧ ਕੀਏ ਉਨ ਬੋਲੀ ਬੈਨਾ, ਤੁਮੇ ਔਰ ਡਰ ਪਰਮੇਸ਼ਰ ਹੈ ਨਾ। ਸਤਿਗੁਰਾਂ ਦੇ ਭੈਣ ਜੀ ਆਖਣ ਲੱਗੇ ਤੁਲਸਾ ਦਾਸ ਜੀ ਨੂੰ, ਕਿ ਦੁੱਧ ਬਣਾ ਕੇ ਲਿਆ। ਕਹਿੰਦੀ ਮੈਂ ਨਹੀਂ ਪੀਣਾ ਕੁਛ, ਮੇਰੇ ਅੰਦਰ ਤੇ ਪਾਣੀ ਨਹੀਂ ਲੱਗਦਾ, ਮੇਰੀ ਧੀ ਨੂੰ ਤੁਸੀਂ ਸਤਾਇਆ ਹੋਇਆ। ਅੱਗੋਂ ਪਤਾ ਕੀ ਕਹਿੰਦੀ, ਰੱਬ ਤੋਂ ਡਰ ਰੱਬ ਤੋਂ। ਭੈਣ ਨਾਨਕੀ ਬੜੇ ਪਰੇਸ਼ਾਨ ਨੇ, ਵੀ ਜਿਹੜੀ ਗੱਲ ਹੁੰਦੀ ਸਾਡੇ ਸਿਰ ਪੈ ਜਾਂਦੀ ਹੈ, ਕਦੇ ਕਿਹਾ ਚੰਗਾ ਨੀ, ਕਦੇ ਕਿਹਾ ਮਾੜਾ ਨੀ। ਕਹਿੰਦੇ ਰੱਬ ਤੋਂ ਡਰ, ਤੈਨੂੰ ਲੇਖਾ ਦੇਣਾ ਪੈਣਾ ਏ। ਇਸ ਪ੍ਰਕਾਰ ਕੋ ਠਾਨਿਓ ਮਤਾ, ਦਾਸੀ ਜਿਉ ਰਾਖੀ ਮਮ ਸੁਤਾ। ਉਹ ਪੁੱਛਦੇ ਹੋਇਆ ਕੀ ਕਹਿੰਦੇ, ਤੈਨੂੰ ਸਭ ਪਤਾ ਹੈ ਚੰਦੂ ਰਾਣੀ, ਸੱਸ ਸਤਿਗੁਰ, ਤੈਨੂੰ ਸਭ ਪਤਾ ਹੈ, ਮੇਰੀ ਧੀ ਨੂੰ ਤੂੰ ਆਪਣੇ ਭਰਾ ਨੂੰ ਕਹਿ ਕਹਿ ਕੇ ਗੱਲਾਂ ਨੌਕਰਾਣੀ ਬਣਾਇਆ ਹੋਇਆ ਦਾਸੀ। ਆ ਜਿੰਨਾ ਕੁਝ ਘਰ ਵਿੱਚ ਹੋ ਰਿਹਾ ਸਭ ਤੇਰੀ ਮਿਹਰਬਾਨੀ, ਆਖੋ ਸਦਨਾ ਬਖਸ਼ੋ ਮਹਾਰਾਜ। ਇਥੋਂ ਤੱਕ ਕਹਿ ਦਿੰਦਾ ਇਹ ਪਰਿਵਾਰ ਨਹੀਂ ਲੱਗਦਾ, ਕਦੇ ਸੁਣਿਆ। ਮੈਂ ਕਹਿੰਦਾ ਬੜੀ ਵਾਰ ਮੈਂ ਵੇਖਦਾ ਹੁੰਦਾ, ਕਈ ਵਾਰ ਨਾ ਸਾਡੇ ਸਿੱਖ ਬੜੇ ਹੋਸ਼ੀ ਹੁੰਦੇ ਆ, ਹਾਂਜੀ ਇਹਨਾਂ ਨੇ ਜੀ ਨਾਨਕ ਸ਼ਬਦ ਵਰਤੇ ਆ, ਗੁਰੂ ਸਾਹਿਬ ਜੀ ਵਰਤੇ, ਵੀ ਹੁਣ ਦੱਸੋ ਇੱਥੇ ਮੈਂ ਕੀ ਬੋਲਾਂ, ਆਹ ਕੀ ਕੁਝ ਚੱਲ ਰਿਹਾ। ਇਹ ਸੱਚ ਹੈ, ਸਭ ਇੱਦਾਂ ਹੀ ਹੋਇਆ। ਭਾਈ ਬਾਲਾ ਜੀ ਦੱਸ ਰਹੇ ਆ, ਕਿਉਂਕਿ ਉਸ ਵਕਤ ਵਿੱਚ ਸੰਦਰਭ ਵਿੱਚ ਆਪਣਾ ਆਪ ਢਾਲ ਕੇ ਖੋਣਾ ਪੈਂਦਾ, ਤਾਂ ਤੁਸੀਂ ਉਸ ਵਕਤ ਨੂੰ ਸੁਣਾ ਸਕਦੇ ਹੋ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਹੀਂ ਕੁਝ ਬੋਲੇ, ਸਤਿਗੁਰਾਂ ਦੇ ਭੈਣ ਜੀ ਬੜੇ ਪਿਆਰ 'ਚ ਹੱਥ ਜੋੜ ਕੇ ਕਹਿੰਦੇ ਆ, ਮਾਸੀ ਬਹਿ ਤੇ ਜਾ, ਇਹਦੀ ਬਹਿਣਾ ਬੁਣਾ ਨਹੀਂ ਹੈ, ਤੈਨੂੰ ਪਤਾ ਤੂੰ ਕੀ ਕੀਤਾ। ਹੁਣ ਜੇ ਉਹ ਕਿਤੇ ਅੱਜ ਕੱਲ੍ਹ ਸਾਡੇ ਪਰਿਵਾਰਾਂ ਵਾਂਗੂ ਹੁੰਦੇ ਨੇ, ਪਹਿਲਾਂ ਕਹਿਣਾ ਸਿੱਧੇ ਹੋ ਕੇ ਬੰਨ ਕੇ ਨਾ ਲੱਕ ਨਾਲ ਪਰਨਾ, ਵੀ ਦੱਸ ਮੈਂ ਕੀ ਕਿਹਾ, ਬੁਲਾਓ ਨੂੰ ਕੀਤੀ ਸ਼ੁਰੂ ਨਹੀਂ ਸਰ, ਪਰ ਨਹੀਂ, ਪਲਗਾ ਵੀ ਦਿੱਤਾ, ਪਿਆਰ ਦੇ ਬੋਲ ਵੀ ਬੋਲੇ, ਹੱਥ ਵੀ ਜੋੜਦੇ ਆ, ਕਹਿੰਦੇ ਆ ਢੌਂਗ ਨਾ ਕਰਵੇ ਸਾਹਮਣੇ, ਸਾਰਾ ਕੁਛ ਜੋ ਘਰ ਵਿੱਚ ਹੁੰਦਾ ਸਭ ਤੇਰੀ ਕਿਰਪਾ ਏ। ਨਿਜ ਭਰਾਤਾ ਕੋ ਨਹੀਂ ਸਮਝਾਵੇ, ਸਰਬ ਦਰਬ ਕੋ ਵਹਿਰ ਲੁਟਾਵੇ। ਭੈਣ ਨਾਨਕੀ ਬੜੇ ਪਿਆਰ ਚ ਪੁੱਛਦੇ, ਕਹਿੰਦੇ ਮਾਸੀ ਕਸੂਰ ਕੀ ਮੇਰਾ, ਕਹਿੰਦੇ ਆਹੋ ਕਸੂਰ ਤੇ ਸਾਡਾ ਹੀ ਹੈ, ਜਿਹੜਾ ਧੀ ਵਿਆਹੀ ਤੁਹਾਡੇ ਘਰੇ, ਤੂੰ ਆਪਣੇ ਭਰਾ ਨੂੰ ਨਹੀਂ ਸਮਝਾ ਸਕਦੀ। ਇੱਦਾਂ ਦੀ ਸ਼ਕਤੀ ਵਰਤੀ ਬੋਲੇ, ਕਹਿੰਦੇ ਕੀ ਸਮਝਾਵਾਂ ਜੀ, ਕਹਿੰਦੇ ਭਰਾ ਤੇਰਾ ਫਜ਼ੂਲ ਖਰਚੀਆਂ ਕਰਦਾ ਹੈ, ਸਵੇਰ ਤੋਂ ਪੈਸੇ ਕਮਾ ਕੇ ਸ਼ਾਮ ਤੱਕ ਲੋਕਾਂ ਨੂੰ ਵੰਡਦਾ ਹੈ, ਐਡਾ ਕਿਹੜਾ ਰਠੌਰਾ ਉਹ, ਕਿਹੜਾ ਰਾਜਾ ਉਹ, ਜਿਹੜਾ ਸਵੇਰ ਤੋਂ ਸ਼ਾਮ ਤੱਕ ਦਾਨ ਕਰਦਾ, ਸਭ ਕੁਝ ਮੋਦੀ ਖਾਣੇ ਤੇ ਲਟਾਉਂਦਾ ਰਹਿੰਦਾ, ਕਦੇ ਆਪਣੇ ਵੀਰ ਨੂੰ ਸਮਝਾਇਆ, ਕਦੇ ਕੋਲ ਬਹਿ ਕੇ ਆਖਿਆ ਵੀ ਵੀਰਾ ਤੂੰ ਹੁਣ ਵਿਆਹਿਆ ਗਿਆ, ਤੇਰੇ ਤੇ ਕਬੀਲਦਾਰੀ ਇਹ ਕੰਮ ਨਾ ਕਰ। ਕਹਿੰਦੇ ਬਸ ਇਹ ਤੁਹਾਡੇ ਮੋਹ ਨੇ ਕੰਮ ਖਰਾਬ ਕੀਤਾ ਹੋਇਆ, ਮੇਰੀ ਧੀ ਦੀ ਜ਼ਿੰਦਗੀ ਤੁਸੀਂ ਨਰਕ ਬਣਾਈ ਹੈ। ਮਰੇ ਸਰਸਨਾ ਫਿਰਦੈ ਕੋਈ, ਜਿਹਠਾਂ ਦੁਖੀ ਸੁਤਾ ਮਾਮੈ ਹੋਈ। ਅੱਗੋਂ ਫਿਰ ਸ਼ਬਦ ਵਰਤਦੇ ਆ ਉਹ, ਕਹਿੰਦੇ ਮੈਂ ਦੁਨੀਆਂ ਬੜੀ ਵੇਖੀ ਪਰ ਤੇਰੇ ਵਰਗੀ ਨਹੀਂ ਵੇਖੀ। ਸਤਿਗੁਰਾਂ ਦੇ ਭੈਣ ਜੀ ਵੀ ਬੋਲਦੇ, ਕਹਿੰਦੇ ਮੇਰੀ ਧੀ ਦੀ ਜ਼ਿੰਦਗੀ ਨਰਕ ਬਣਾ ਕੇ ਰੱਖਦੀ ਤੁਸੀਂ, ਉਹ ਕੱਲੀ ਰਹਿੰਦੀ ਘਰ 'ਚ ਰੋਂਦੀ ਰਹਿੰਦੀ, ਅਸੀਂ ਕੀ ਖੱਟਿਆ ਲਿਆ ਕੇ। ਆ ਜਿੰਨਾ ਕੁਝ ਸੀ ਸਾਰਾ ਕੁਝ ਮੜਤਾ, ਜੈ ਰਾਮ ਸਾਰਾ ਕੁਝ ਸੁਣਦੇ ਹੋ, ਵਿੱਚ ਨਹੀਂ ਆਏ। ਕਹਿੰਦੇ ਬੀਬੀਆਂ ਦੀ ਲੜਾਈ ਆਪਾਂ ਕਾਹਨੂੰ ਜਾਣਾ, ਕੱਲ ਵੀ ਸੁਣਿਆ ਸੀ ਨਾ, ਜਦੋਂ ਜੈ ਰਾਮ ਤੇ ਮੂਲ ਚੰਦ ਜੀ ਬੋਲਦੇ ਉਦੋਂ ਭੈਣ ਨਾਨਕੀ ਨਹੀਂ ਆਈ, ਉਹ ਨਹੀਂ ਵਿਚਾਰੀ।
कि लियाकत होती है, समझ होती है। साडे परिवार च कि समझ है, बंदे लड़ते हैं बीबियां चौधरी बन जाती हैं, बीबियां लड़दियां ने बंदे आ जाते छुड़ाने वो फिर की होंगे, एक अद्धी गाल को निकल जाती सारा केस उधर पै जाता, फिर खेड़े जड़ते फिरते हैं सत्त कवन जगते कुछ कदम कुछ होंगे ना लोगों कित छब्बी लग गई कित कुछ हो गया कित कुछ हो गया। ये हालात उदो बनते हैं जो बंदा दूजा बेचार भावुक होकर हो जाए। जयराम चुप बैठे रहे, उन्होंने महाराज ने कहा तुम ना जी जाए संभाल लैन की बहुत सियाने आ, अपने परिवार के मैंबर से इन्ना भरोसा होना चाहिए। वेखो जो जयराम से भैन नानकी सतगुरां की भरोसा करते मेरा पति आप ही संभाल लेगा। अज सतगुरां के भैन जी गल कर रहे हैं तो सतगुरां के जीजा जी बाहर नहीं आए, जानते हैं भी आप ही संभाल लैन की यह होंगे विश्वास भरोसा। असी तो अपने टब्बर के बंदे जीरो कर दई दो किसी ना गल वो परा हो तेन बड़ा पता इधर मैं मिलो जी भी तू हम कि सुटेगा तू की करेगा तेन तो गल ही अद्धा घंटा लाके समझा कड़ी है भी गल चल की रही थी हो की रही है फिर कितने हल हो। गुरु नानक साहब सच्चे पातशाह अपने जीजा जी को बैठे आ, जीजा जयराम कहते नानक जी तुसी ना रो चुप रहो, भैन नानकी मिन्नत कर रही है जी तरले कर रही है वो है ही इन्ने प्यार वाले आ, उन्हें कदे किसी बंदा शब्द ही नहीं बोलिया लड़े नहीं किसी नाल, पर जो उधरों आके बोलते आ मिन्नत करके हाथ जोड़ते कहते साडा कोई कसूर नहीं, हो सकता है कोई गलती हुई होवे असी जरूर सुधारांगे। नत तब जराम करवाया अब तेह को नहीं क्यों समझाया। कहते बड़े छोटे बोल बोलते आ कहते तैनू पता है नाता जयराम ने कराया है, रिश्ता उन्हें कराया है, ते हुण जी उन्हूं ना कुछ कहीए ते किनूं कहीए पाप उपजोणे आ। कहते जी बड़े शब्द वध घट बोलते रहे बोलते रहे, हुण भैण नानकी सतगुरां दे इह भी सुण के चुप रहे जदों पति ते भी गल आ गई कहते कोई गल नहीं इह भी आपणे ने उह भी आपणे ने लड़ना की है ठीक है गुस्से का गुबार है कढ लैणगे। कहते जयराम उहदे उत्ते वड्डियां वड्डियां साधियां भरदा सी, कहते जी पटवारी का पुत है चंगा काम बार कार है सब कुछ है तुहाडी ती राज करूगी, कहते राज ए नरक तो ज्यादा कुछ नहीं। दोहरा आन सदन सुद लेत नहे आनन कहे न बैन। भैण नानकी दे सामने फिर मासी बोलदी है कहती कदे अपनी पत्नी दी आके खबर नहीं लई प्यार दे बोल ही बोले दसो फिर की करे किनू बुलाए तुहाडे कोल आउंदी तुसी समझा के तोड़ दिंदे हो अपने भरा नू समझाया कदे। देखो जी सारी गल लिया के इत्थे सुट दी भी भरा नू बगाड़न पिछे हथ तुहाडा ए। हुण की कहीए भाव ए है भी सतगुरां दी सस चंदो राणी जी अजे गुरु साहब का भेद नहीं जानते ना सतगुरां दे सौरा साहब जानते आ, तुसीं कहोगे क्यों नहीं जानते जी वो तो गुरु साहब के रिश्तेदार सी भाई भेद ते अजे तक बापू ने नहीं जानिया जिहदे घर अवतार होया पिता कल्याण चंद ओह कहिंदा मेरे पुत्र वर्ग पुत कोई नहीं ये कम ही नहीं करदा कोई इह फिर तीजी थां तों आ इहनां बारे की है ये होणा जे चलेगा हौली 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 एक वक्त आएगा जदों समझ आ जाए। बड़ा कुछ बोलिया जी बड़ा कुछ सहया भैन नानकी सुनते रहे कहते डेढ़ घंटे तक सुनना पिया डेढ़ घंटा तुम ये सोचो भी जेडे इदा इन्ना कुछ बोलते हैं डेढ़ घंटे कि चंगा माड़ा बोलिया होना छड़े ही नहीं किसी कहते फिर सुनते रहे फिर आखिरकार ना जो गुरु साहब न बार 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 टारगेट करते रहे भी तेरा भरा माड़ा तेरा भरा इदा नहीं करता वो घरे नहीं आता उन्होंने पता ही नहीं परिवार की होंगे भैन नानकी थोड़े जे सीधे हो गए इन्ने भी नहीं होए भी रिश्ता खराब हो जाए उन्ने को होए भी जिन्ने के नाल वो जवाब देन। कहते फिर मासी जी एक गल दसो मनिया मेरा भरा गलत है तुहाडी धी नूं कमी कादी मैनूं बोल के दस रहे हो आखो सत नाम की मिलदा मेरा भरा घर नहीं आता नहीं बोलता की करे कम कार छड़ के घर बैठा रहे मैं एक चीज दस दियो तुहाडी पुत्री नूं कदे कपड़े ना मिले हुण गहने ना मिले हुण घर ना मिलिया होवे रोटी पानी चंगा ना मिलिया होवे असी नाल ना खड़े होईए जिथे कहोगे सजा भुगतण नूं दिया। जदों कहिंदी इदां थोड़े जे बोले ना सस चंदो राणी चुप जी हो गई भी गल हुण अपने ते आ गई आखो सारा नाम ओए
ਜਦੋਂ ਅਸੀਂ ਕਿਸੇ ਤੇ ਇਲਜ਼ਾਮ ਲਾਉਣਾ ਹੋਵੇ ਨਾ, ਬੁੜਕ ਬੁੜਕ ਕੇ ਉਂਗਲਾਂ ਕਰ ਕਰਨ ਲੱਗ ਜਾਂਦੇ। ਫਿਰ ਉਹ ਛੱਡੋ ਯਾਰ, ਕੁਛ ਨਹੀਂ ਹੋਇਆ, ਉਹ ਚੱਲਦਾ ਰਹਿੰਦਾ। ਆਪਣੇ ਤੇ ਆਏ ਚੱਲਦਾ ਰਹਿੰਦਾ, ਦੂਜੇ ਤੇ ਆਏ ਬੁਰਾ ਬਣਾ ਦਿਓ। ਹੁਣ ਭੈਣ ਨਾਨਕੀ ਸਤਿਗੁਰਾਂ ਦੇ ਸਵਾਲ ਦਾ ਜਵਾਬ ਦੇਣ ਲੱਗੇ ਨੇ ਐਡੀ ਸਮਝਦਾਰੀ ਨਾਲ, ਐਡੀ ਲਿਆਕਤ ਨਾਲ। ਕਿਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਲਿਆਕਤ, ਇਹ ਸਮਝਦਾਰੀ ਸਾਡੇ ਪਰਿਵਾਰਾਂ ਵਿੱਚ ਆ ਜੇ, ਸਾਡੇ ਕੋਲ ਆ ਜੇ, ਅਤੇ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਦੀ ਰਹਿਮਤ ਸਾਡੇ ਦੇ ਹੋ ਜੇ, ਜੀਵਨ ਮਹਾਨ ਹੋ ਜੇ ਸਾਡਾ। ਸੋ ਸਮਾਂ ਸਮਾਪਤ ਹੈ। ਵਾਹਿਗੁਰੂ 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 ਵਾਹਿਗੁਰੂ।